बिस्मिल्लाहिर्रहमानिर्रहीम, अस्सलाम वालेकुम। FM 95 पंजाब रंग दे स्टूडियो तो मैं आज ही राजा खिजर यूनस तुहाडे नाल अपने सब सुनने वाले ते देखने वाले नूं जी आयां नूं आखने। FM 95 पंजाब रंग दा मकसद यही है कि तुहानूं असीं आर्ट और कल्चर दे हवाले नाल प्रोग्राम जिहड़ा पेश करिए, तुहाडी मालूमात विच इजाफा करिए। अज इस सिलसिले का एक खसूसी प्रोग्राम असीं पेश करन जा रहे हैं जिहदा नां है समाज ते औरत। अज इस प्रोग्राम दा तारफी हिस्सा तुहाडी नज़र कीता जाएगा। साडे नाल प्रोग्राम विच मौजूद ने डॉक्टर शहजादी जमुरद अवान साहिबा। इन्हां दा तारफ मैं करवांदा जावां कि डॉक्टर साहिबा इस वेले फॉरमैन क्रिश्चियन कॉलेज यूनिवर्सिटी दे विच एसोसीएट प्रोफेसर ने ते इन्हां दी हाल ही अक्टूबर दे महीने च एक किताब छपी है जिहदा नां है विमेन एंड सोशल चेंज इन पाकिस्तान। ऑक्सफोर्ड पब्लिशिंग स्कॉलर UK वालों इस किताब में छापया गया है। खास तौर पर इस किताब के औरतों के मसलों के हवाले गलबात की गई है, ना सिर्फ पाकिस्तान की औरत बल्कि मैं कहूँगा कि पंजाब की औरत के हवाले खास तौर पर गल की गई है कि पंजाब जनानियों की मसाइल जड़े ने दरपेश ने उन्होंने उत्ते जी नज़र पाई गई, उन्होंने मसलों बयान कर उन्होंने हल भी इस किताब बयान किए गए हैं। इस अलावा डॉक्टर साहबा शायरा भी ने, स्टोरी राइटर भी ने, इन्हों के बेशुमार आर्टिकल जड़े ने छप चुके हैं। डॉक्टर साहबा FM 95 पंजाब रंग के स्टूडियो में तुम्हें जी आयां नूं आखना। शुक्रिया फिजा साहब, इन्हें वधिया तारुफ है तुहाडे। डॉक्टर साहब शुक्रिया तुहाडा कि तुसां FM 95 पंजाब रंग नूं अपने मसरूफ वक्त दे विचों जिहड़ा वेला दित्ता, ते खास तौर पर मैं तुहानूं मुबारकबाद पेश करांगा कि तुसां एडे नवेकले जिहड़ा मौजू दा इंतखाब कीता, खास तौर पर जनानिया के मसाइल के हवाले नाल जिहड़ा तुसां एक किताब लिखी है। तुसीं इक मुबारकबाद दे मुस्तहक हो कि पाकिस्तान दे विच ते जनानियां नूं बेशुमार मसाइल जिहड़े ने उह दरपेश ने, ते बहुत सियां खवातीन और तंजीमां और हकूमतां खवातीन दे मसले नूं हल करन च पेश ने, ते नाल नाल मसले हल भी हो रहे ने, मसले पैदा भी होंदे रहिंदे ने। बहरहाल तुहानूं FM 95 पंजाब रंग वालों ते अपने सुनने वाले वालों देखने वाले वालों मैं मुबारकबाद पेश करांगा कि तुसां एडे अच्छे मौजू दे उत्ते जिहड़ा उह किताब लिखी है। तो प्रोग्राम नूं असीं शुरू करने हां कि डॉक्टर साहिबा नूं असीं जी आयां नूं ते आख्या, ते हुण असीं गल करने हां अपने मौजू दे हवाले नाल कि अज साडा औरत ते समाज उत्ते पहला प्रोग्राम, जिवें तुहानूं दस्सिया कि इस प्रोग्राम दा नां है औरत ते समाज, ते उस हवाले नाल अज साडा पहला तुसीं तारफी प्रोग्राम कह सकदे हो। ते उस हवाले डॉक्टर साहिबा नूं असीं पुछांगे कि तुसीं साडे सुणन वालिआं नूं दस्सो कि पंजाबी मुआशरे च औरत दे मुकाम नूं तुसीं किस तरह वेखदे हो, ते तुसीं इहनां दा जिक्र जिहड़ा उह अपनी किताब विच किस तरह कीता। शुक्रिया खिजर साहब। असल च समाज कोई भी होए उहदे च मर्द ते औरत जदों तक बराबर अपना अपना हिस्सा नहीं पाते, तुसी नहीं वेख सकते वो तरक्की की तरफ जाए। एक तो यह गल, दूजी गल है कि एहो जिहे मुआशरे, एहो जिहे समाज जिथे मनुखी सोच पाई जाती है, जिथे डोमिनेंस पाई जाती है मर्दां दी, उत्थे इह सारी बहस एक नई शक्ल तैयार कर लैंदी है। तो इस सूरत विच इह जो मेरी किताब तुसी पुछिआ इहदे किहड़े किहड़े पक्खां दा मैं जिक्र कीता, तो मैं तुहानूं इह दसदी जावां असल विच इहदे विच तालीम, सियासी अमल, कानून जिन्ने भी कानून औरतां ते बने ने, सिविल सोसाइटी, उन्हां सारिआं दा ते मीडिया दा खासकर इन्हां दा किरदार की रहा है जनानिया की हालत पंजाब विच बदलने विच। ए सारी रिसर्च है, एक इल्मी तहकीक दे उत्ते किताब लिखी गई है। ए किताब दे विच 622 कुड़ियां जो यूनिवर्सिटी पढ़ दियां ने उन्हां दे सर्वे शामिल ने। इहदे अलावा इहदे विच इंटरव्यूज शामिल ने जो समाजी कारकुना ने उन्हां दे, ते जिहड़े कानूनी माहिरीन ने ਉਹ ਕਿਸ ਤਰ੍ਹਾਂ ਔਰਤਾਂ ਦੇ ਹੱਕਾਂ ਦੀ ਬਹਿਸ ਨੂੰ ਵੇਖਦੇ ਨੇ, ਉਹ ਸਾਰੀ ਚੀਜ਼ਾਂ ਇਹਦੇ ਵਿੱਚ ਸ਼ਾਮਿਲ ਹੈ। ਅਤੇ ਤੁਸੀਂ ਇਹ ਕਹਿ ਸਕਦੇ ਹੋ ਕਿ ਇਹ ਸਮਾਜ ਵਿੱਚ ਮੁਆਸ਼ਰਤੀ ਲਿਹਾਜ਼ ਨਾਲ, ਮਜ਼ਹਬੀ ਲਿਹਾਜ਼ ਨਾਲ, ਕਾਨੂੰਨੀ ਲਿਹਾਜ਼ ਨਾਲ ਜ਼ਨਾਨੀਆਂ ਦੇ ਕਿਰਦਾਰ ਦੇ ਉੱਤੇ ਇੱਕ ਤਫਸੀਲੀ ਬਹਿਸ ਹੈ। ਅਤੇ ਇਹਦਾ ਮਕਸਦ ਵੀ ਇਹੀ ਹੈ ਕਿ ਅਸੀਂ ਵੇਖੀਏ ਕਿ ਅਸੀਂ ਵੇਖਦੇ ਹਾਂ ਨਾ ਕਿ ਮੁਆਸ਼ਰਾ ਤਰੱਕੀ ਕਰਦਾ ਹੈ, ਅੱਗੇ ਵੱਧਦਾ ਹੈ, ਅਤੇ ਹਾਲਾਤ ਬਦਲਦੇ ਨੇ, ਜਨਾਨੀਆਂ ਦੀ ਹਾਲਤ ਵੀ ਬਦਲਦੀ ਹੈ, ਅਤੇ ਕੀ ਇਹ ਸਾਰੇ ਜਿੰਨੇ ਕਾਰਕਨਾਂ ਦਾ ਮੈਂ ਨਾਂ ਲਿੱਤਾ ਹੈ, ਇਹਨਾਂ ਨੇ ਕੋਈ ਬਦਲੀ ਹੈ ਹਾਲਤ ਉਹਨਾਂ ਦੀ, ਜਾਂ ਉਂਝ ਹੀ ਸਾਰਾ ਕੁਝ ਚੱਲਦਾ ਜਾ ਰਿਹਾ ਹੈ।
ਇਹਦਾ ਮਕਸਦ ਹੈ। ਬਹੁਤ ਅੱਛਾ ਤੁਹਾਡਾ ਮਤਲਬ ਮੌਜੂ ਹੈ, ਔਰ ਇਹਦੇ ਨਾਲ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਮੁਖਤਲਿਫ ਖਵਾਤੀਨ ਨਾਲ ਕਿਤਾਬ ਲਿਖਣ ਵਾਸਤੇ ਜਿਹੜਾ ਉਹ ਰਾਬਤਾ ਕੀਤਾ ਹੈ, ਅਤੇ ਉਹਨਾਂ ਦੇ ਇੰਟਰਵਿਊ ਸ਼ਾਮਿਲ ਨੇ, ਉਹਨਾਂ ਦੇ ਡੈਫੀਨੇਟਲੀ ਉਹਨਾਂ ਦੀ ਲਾਈਫ ਸਟੋਰੀਜ਼ ਸ਼ਾਮਿਲ ਹੋਣਗੀਆਂ, ਉਹਨਾਂ ਜ਼ਿੰਦਗੀ ਦੇ ਮਸਾਇਲ ਸ਼ਾਮਿਲ ਹੋਣਗੇ। ਅਤੇ ਆਇਆ ਕਿ ਤੁਸੀਂ ਇਸ ਕਿਤਾਬ ਲਿਖਣ ਦੌਰਾਨ ਮਰਦਾਂ ਨਾਲ ਵੀ ਰਾਬਤਾ ਕੀਤਾ? ਬਿਲਕੁਲ, ਯੂਨੀਵਰਸਿਟੀ ਪੜ੍ਹਨ ਵਾਲੇ ਮੁੰਡਿਆਂ ਦੇ ਨਾਲ ਮੈਂ ਗਰੁੱਪ ਡਿਸਕਸ਼ਨਸ ਕੀਤੀਆਂ ਨੇ, ਅਤੇ ਉਹਨਾਂ ਨੇ ਬੜੇ ਬੜੇ ਆਰਗੂਮੈਂਟ ਇਹੋ ਜਿਹੇ ਦਿੱਤੇ ਨੇ, ਜਿਸ ਤਰ੍ਹਾਂ ਮੈਂ ਇੱਕ ਵਾਰ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਦੱਸੋ ਕਿ ਅਗਰ ਤੁਹਾਡੀ ਬੁੱਢੀ ਥੱਕੀ ਹੋਈ ਹੈ ਕੰਮ ਤੋਂ ਆਏ ਅਤੇ ਖਾਣਾ ਨਾ ਬਣਿਆ ਹੋਏ ਤਾਂ ਤੁਸੀਂ ਖਾਣਾ ਪਕਾਓਗੇ? ਅਤੇ ਬੜਾ ਡਰਦਿਆਂ ਡਰਦਿਆਂ ਉਹਨਾਂ ਨੇ ਕਿਹਾ, ਕੁਝ ਨੇ ਤਾਂ ਕਹਿ ਦਿੱਤਾ ਨਹੀਂ ਜੀ ਇਹ ਤਾਂ ਜਨਾਨੀਆਂ ਦਾ ਕੰਮ ਹੈ, ਅਤੇ ਕੁਝ ਨੇ ਕਿਹਾ ਕਿ ਅਸੀਂ ਬਣਾ ਲਵਾਂਗੇ। ਅਤੇ ਉਹ ਬੜਾ ਉਹਨਾਂ ਦੀ ਵੀ ਇੱਕ ਸੋਚ ਦੀ ਇਕਾਸੀ ਕਰਦੀਆਂ ਨੇ ਇਹਦੇ ਵਿੱਚ ਜਦੋਂ ਤੁਸੀਂ ਡਿਸਕਸ਼ਨ ਵਿੱਚ ਆਉਂਦੇ ਹੋ। ਤੁਹਾਨੂੰ ਕੀ ਲੱਗਾ, ਮਤਲਬ ਜਦੋਂ ਤੁਸੀਂ ਖਾਸ ਤੌਰ 'ਤੇ ਆਪਣੀ ਕਿਤਾਬ ਲਿਖਣ ਲੱਗਿਆ, ਮਰਦਾਂ ਦੇ ਵਿਊਜ਼ ਲਿੱਤੇ ਨੇ, ਜਿਵੇਂ ਤੁਸੀਂ ਕੁਐਸਚਨ ਪੁੱਛਿਆ ਕਿ ਬਈ ਜਨਾਨੀ ਥੱਕੀ ਹੋਏਗੀ ਅਤੇ ਇਹ ਖਾਣਾ ਬਣਾ ਲਓਗੇ, ਤੁਸੀਂ ਕੁਝ ਲੋਕਾਂ ਦਾ ਖਿਆਲ ਲੜਕਿਆਂ ਮਰਦਾਂ ਆਖਿਆ ਹੋਣਾ ਕਿ ਅਸੀਂ ਬਣਾ ਲਵਾਂਗੇ, ਕੁਝ ਨੇ ਕਿਹਾ ਕਿ ਬਈ ਇਹ ਨਹੀਂ ਹੈ ਅਤੇ ਟਿਪੀਕਲੀ ਜਨਾਨੀਆਂ ਦਾ ਕੰਮ ਹੈ, ਅਸੀਂ ਨਹੀਂ ਕਰ ਸਕਦੇ। ਅਤੇ ਤੁਸੀਂ ਕੀ ਸਮਝਦੇ ਹੋ ਕਿ ਮੁਆਸ਼ਰੇ 'ਚ ਕੋਈ ਸੋਚ ਬਦਲੀ ਇਸ ਹਵਾਲੇ ਨਾਲ? ਅੱਛਾ, ਇਹਦੇ 'ਚ ਦੋ ਫਰਕ ਨੇ, ਦੇਹੀ ਇਲਾਕੇ ਦਾ, ਪਿੰਡਾਂ ਥਾਵਾਂ ਦਾ ਅਤੇ ਸ਼ਹਿਰਾਂ ਦਾ ਫਰਕ ਹੈ। ਪਿੰਡਾਂ ਥਾਵਾਂ ਦੇ ਤਾਂ ਨੋ ਗੋ ਏਰੀਆ ਹੈ ਨਾ, ਇੱਥੇ ਇਹ ਨਹੀਂ ਕਰ ਸਕਦੇ। ਮਤਲਬ ਉੱਥੇ ਸਭ ਤੋਂ ਵੱਡੀ ਰੁਕਾਵਟ ਉਹਦੇ ਵਿੱਚ ਕਿਹੜੀ ਹੈ? ਉਹ ਵੀ ਸਮਾਜ ਹੈ, ਖਾਨਦਾਨ ਹੈ, ਜ਼ਿਆਦਾਤਰ ਸਮਾਜ ਹੈ। ਠੀਕ ਹੈ, ਅਗਰ ਬੂਹਾ ਬੰਦ ਹੋਏ ਤਾਂ ਸ਼ਾਇਦ ਪਕਾ ਲੈਣ, ਅਗਰ ਵੇਖ ਰਿਹਾ ਕੋਈ ਤਾਂ ਫਿਰ ਮੁਸ਼ਕਿਲ ਹੈ। ਨਹੀਂ ਤਾਂ ਤੁਸੀਂ ਇੱਥੇ ਇਹ ਨਹੀਂ ਸਮਝ ਸਕਦੇ, ਮਤਲਬ ਤੁਹਾਡੇ ਜਵਾਬ ਤੋਂ ਤਾਂ ਮੈਂ ਸਮਝ ਰਿਹਾ ਕਿ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਮਤਲਬ ਇੱਕ ਔਰਤ ਦਾ ਹੀ ਹੱਥ ਹੈ, ਚਾਹੇ ਉਹ ਮਾਂ ਦੀ ਸ਼ਕਲ ਵਿੱਚ, ਚਾਹੇ ਉਹ ਭੈਣ ਦੀ ਸ਼ਕਲ ਵਿੱਚ, ਚਾਹੇ ਉਹ ਬੀਵ ਦੀ ਸ਼ਕਲ ਵਿੱਚ, ਕਿ ਤੁਸੀਂ ਜਦੋਂ ਤੁਸੀਂ ਤਰਬੀਅਤ ਕਰ ਰਹੇ ਹੋ, ਹਾਂ ਬਿਲਕੁਲ, ਜਦੋਂ ਤੁਸੀਂ ਐਜ਼ ਏ ਮਾਂ ਇੱਕ ਤਰਬੀਅਤ ਕਰ ਰਹੇ ਹੋ ਆਪਣੇ ਬੱਚੇ ਦੀ, ਤੇ ਜਦ ਤੱਕ ਤੁਸੀਂ ਉਹਨੂੰ ਔਰਤ ਦੀ ਇੱਜ਼ਤ ਕਰਨਾ ਨਹੀਂ ਸਿਖਾਓਗੇ, ਤੁਸੀਂ ਉਹਨੂੰ ਹੱਥ ਵਟਾਉਣਾ ਨਹੀਂ ਸਿਖਾਓਗੇ, ਤੇ ਫਿਰ ਕਿਸ ਤਰ੍ਹਾਂ ਇਹ ਮਸਲਾ ਹੱਲ ਹੋਵੇਗਾ? ਵੇਖੋ, ਹਾਲੇ ਵੀ ਜਦੋਂ ਖਾਣਾ ਵੰਡਿਆ ਜਾਂਦਾ ਹੈ ਤਾਂ ਉਦੋਂ ਵਿੱਚ ਚੰਗੀ ਵੋਟੀ ਹੈ ਨਾ, ਉਹ ਮੁੰਡੇ ਦੇ ਹਿੱਸੇ ਆਉਂਦੀ ਹੈ। ਠੀਕ ਹੈ, ਫਿਰ ਤੇ ਮੁੰਡੇ ਨੂੰ ਕਿਹਾ ਜਾਂਦਾ ਹੈ, ਕੁੜੀ ਨੂੰ ਕਿਹਾ ਜਾਂਦਾ ਹੈ, ਜਾ ਭਾਈ ਬੈਠਾ ਉਹਨੂੰ ਪਾਣੀ ਦੇ। ਮੈਂ ਤਾਂ ਕੋਈ ਸਟੋਰੀ ਨਹੀਂ ਪੜ੍ਹੀ ਆਪਣੇ ਲਿਟਰੇਚਰ ਵਿੱਚ ਬੱਚਿਆਂ ਨੂੰ ਜੋ ਪੜ੍ਹਾਉਂਦੇ ਨੇ, ਉਹਦੇ ਵਿੱਚ ਇਹੀ ਹੁੰਦਾ, ਦਾਰਾ ਗਿਆ ਉਹ ਖੇਤ 'ਤੇ ਕੰਮ ਕੀਤਾ ਅਤੇ ਉਹਦੀ ਭੈਣ ਨੇ ਖਾਣਾ ਪਕਾਇਆ। ਅਤੇ ਇਹਦਾ ਮਤਲਬ ਤੁਸੀਂ ਡਿਫਾਈਨ ਕਰ ਦਿੱਤਾ ਕਿ ਮਰਦ ਬਾਹਰ ਕਮਾ ਕੇ ਲਿਆਏਗਾ ਅਤੇ ਜੋ ਜਨਾਨੀਆਂ ਨੇ ਉਹਨਾਂ ਦਾ ਕੰਮ ਹੈ ਕਿ ਉਹ ਖਾਣਾ ਪਕਾਉਣ ਜਾਂ ਉਹ ਘਰ 'ਚ ਰਹਿਣ। ਉਹ ਗੱਲ ਖਾਣਾ ਪਕਾਉਣਾ ਬੁਰੀ ਗੱਲ ਨਹੀਂ ਹੈ। ਠੀਕ ਹੈ, ਬੜੇ ਬੜੇ ਸ਼ੈਫ ਮਰਦ ਨੇ, ਬਿਲਕੁਲ, ਅਤੇ ਇਹ ਗੱਲ ਨਹੀਂ, ਪਰ ਜਦੋਂ ਤੁਸੀਂ ਇਹ ਡਿਫਾਈਨ ਕਰ ਦਿੰਦੇ ਹੋ ਰੋਲ ਤਾਂ ਫਿਰ ਉੱਥੇ ਮਸਲੇ ਵੱਧਦੇ ਨੇ। ਬਹਰਹਾਲ ਇਹ ਤਾਂ ਸਾਡੀ ਇੱਕ ਨਵੀਂ ਡਿਬੇਟ ਚੱਲ ਪਵੇਗੀ। ਅਸੀਂ ਕਿਤਾਬ ਵੱਲ ਵਾਪਸ ਆਉਂਦੇ, ਆਪਣੇ ਮੌਜੂ ਵੱਲ ਅਸੀਂ ਵਾਪਸ ਆਉਂਦੇ ਹਾਂ ਕਿ ਸਮਾਜ ਔਰ ਔਰਤ ਦੇ ਹਵਾਲੇ ਨਾਲ ਤੁਸੀਂ ਜਿਹੜੀ ਕਿਤਾਬ ਲਿਖੀ ਹੈ ਉਸ ਹਵਾਲੇ ਨਾਲ ਜਿਹੜਾ ਉਹ ਅਗਲਾ ਸਵਾਲ ਮੇਰਾ ਇਹ ਹੈ ਕਿ ਪੰਜਾਬੀ ਮੁਆਸ਼ਰੇ 'ਚ ਔਰਤ ਦਾ ਮੁਕਾਮ, ਮਤਲਬ ਪੰਜਾਬੀ ਮੁਆਸ਼ਰੇ ਮੈਂ ਕਹਿੰਦਾ ਸਾਡੇ ਮੁਆਸ਼ਰੇ ਤੁਸੀਂ ਔਰਤ ਦਾ ਮੁਕਾਮ ਕਿਸ ਤਰ੍ਹਾਂ ਵੇਖਦੇ ਹੋ, ਜਦਕਿ ਤੁਹਾਡੀ ਕਿਤਾਬ ਜਿਹੜੀ ਉਹ ਪਾਕਿਸਤਾਨੀ ਜਨਾਨੀ ਦੇ ਹਵਾਲੇ ਨਾਲ ਹੈ, ਲੇਕਿਨ ਉਸ ਪੈਰਾ 'ਚ ਅਗਰ ਅਸੀਂ ਦੇਖੀਏ ਤੁਸੀਂ ਪੰਜਾਬ ਦੀ ਔਰਤ ਦੇ ਮਸਾਇਲ ਕਿਸ ਤਰ੍ਹਾਂ ਦੇਖਦੇ ਹੋ? ਅੱਛਾ, ਜਦੋਂ ਵੀ ਤੁਸੀਂ ਪਾਕਿਸਤਾਨ ਦੀ ਔਰਤਾਂ 'ਤੇ ਕਿਤਾਬ ਲਿਖਦੇ ਹੋ ਤਾਂ ਵੇਖੋ ਨਾ, ਸਿੰਧ ਦੀ ਔਰਤ ਅਲੈਦਾ ਹੈ, ਪੰਜਾਬ ਦੀ ਔਰਤ ਅਲੈਦਾ ਹੈ, ਕੇਪੀ ਦੀ ਔਰਤ ਅਲੈਦਾ ਹੈ, ਬਲੂਚਿਸਤਾਨ ਦੀ ਔਰਤ ਅਲੈਦਾ ਹੈ, ਅਤੇ ਮੇਰੀ ਕੇਸ ਸਟੱਡੀ ਸ਼ਾਮਿਲ ਹੈ ਪੰਜਾਬ ਤੋਂ, ਅਤੇ ਜੋ 622 ਇੰਟਰਵਿਊ ਦੀ ਮੈਂ ਸਰਵੇ ਦੀ ਜ਼ਿਕਰ ਕੀਤਾ, ਉਹ ਵੀ ਪੰਜਾਬ ਵਿੱਚ ਯੂਨੀਵਰਸਿਟੀ ਵਿੱਚ ਪੜ੍ਹਨ ਵਾਲੀ ਕੁੜੀਆਂ ਦੇ, ਅਤੇ ਮੇਰਾ ਫੋਕਸ ਪੰਜਾਬ 'ਤੇ, ਇਸ ਵਾਸਤੇ ਇਹ ਸਾਰਾ ਪੰਜਾਬ ਦੇ ਗਿਰਦ ਘੁੰਮਦਾ। ਪਰ ਤੁਹਾਡਾ ਇਹ ਸਵਾਲ ਮੈਨੂੰ ਤੁਹਾਡੇ ਚਿਹਰੇ ਤੋਂ ਨਜ਼ਰ ਆ ਰਿਹਾ ਕਿ ਫਿਰ ਇਹਦੇ ਟਾਈਟਲ ਪਾਕਿਸਤਾਨ ਅਤੇ ਵਿਮੈਨ ਸੋਸ਼ਲ ਚੇਂਜ ਕਿਉਂ ਹੈ? ਉਹ ਇਸ ਵਾਸਤੇ ਕਿ ਪਾਕਿਸਤਾਨ ਦੀ ਓਵਰਆਲ ਇਨਵਾਇਰਮੈਂਟ ਪਹਿਲੇ ਤੁਸੀਂ ਸਮਝੋਗੇ, ਤੁਸੀਂ ਸਮਝੋਗੇ ਕਿ ਸਾਡੀ ਰਵਾਇਤ ਪਾਕਿਸਤਾਨ ਦੀ ਕਿਹੋ ਜਿਹੀ ਨੇ, ਮਜ਼ਹਬੀ ਮੁਆਸ਼ਰਾ ਹੈ, ਇਸਲਾਮ ਕਲਚਰ ਹੈ, ਅਤੇ ਸਾਡੀ ਨੈਸ਼ਨਲ ਗਵਰਨਮੈਂਟਸ ਕਿਸ ਤਰ੍ਹਾਂ ਕੰਮ ਕਰਦੀਆਂ ਰਹੀਆਂ, ਅਤੇ ਫਿਰ ਹੀ ਤੁਸੀਂ ਇੱਕ ਸੂਬੇ ਦੀ ਕੇਸ ਸਟੱਡੀ ਕਰ ਸਕੋਗੇ ਉਸ ਸਾਰੀ ਇਨਵਾਇਰਮੈਂਟ ਦੇ ਵਿੱਚ। ਇਸ ਵਾਸਤੇ ਤੁਸੀਂ ਕੀ ਸਮਝਦੇ ਹੋ ਕਿ ਪਾਕਿਸਤਾਨੀ ਔਰਤ, ਮਤਲਬ ਇੱਕ ਅਸੀਂ ਅਗਰ ਮਜਮੂਈ ਗੱਲ ਕਰੀਏ ਕਿ ਪਾਕਿਸਤਾਨੀ ਔਰਤ ਔਰ ਇੱਕ ਸੂਬੇ ਦੀ ਔਰਤ ਦੇ ਮਸਾਇਲ ਕੀ ਅਲੈਦਾ ਅਲੈਦਾ ਨੇ? ਸੂਬਾਈ ਲਿਹਾਜ਼ ਨਾਲ ਮਸਾਇਲ ਮੁਖਤਲਿਫ ਹੋ ਜਾਂਦੇ। ਵੇਖੋ, ਪੰਜਾਬ ਦੇ ਅੰਦਰ ਵੀ ਵੱਖ ਪਾਈ ਜਾਂਦੀ ਹੈ, ਪਿੰਡਾਂ ਥਾਵਾਂ ਦੀ ਔਰਤ ਬਿਲਕੁਲ ਮੁਖਤਲਿਫ ਹੈ, ਤੁਸੀਂ ਸ਼ਹਿਰਾਂ ਦੀ ਔਰਤ ਬਿਲਕੁਲ ਮੁਖਤਲਿਫ ਹੈ। ਪਿੰਡਾਂ ਥਾਵਾਂ 'ਤੇ ਅਗਰ ਜਨਾਨੀ
हिस्सा नहीं पाती घर के कमां च या खेतों च कम नहीं करती, वो तो सारी इकोनमी थले डिग जाएगी। चेंज भी आ गया कि मैं तो अपनी अखा देखा कि औरतां पानी भी भर के लिया घड़े सिर से चुके एक वखी लाया एक सिर चुके है सिर ते रखे है। मैं एक रिसर्च दा इत्थे हमजा अलवी दी एक रिसर्च सी उन्हूं मैं कोट करांगी उहदे च खास तौर ते उन्होंने क्या जो इंटरव्यू लिते ना ते मर्दां नूं क्या तुसीं इन्हां नूं बाहर जान दिंदे हो, उन्होंने कहा सी अगर ना बाहर जाए तो सिखाइए कित्थों, मतलब ए ते हकीकत है ना कि तुसीं। अच्छा एक होर इत्थे मैं बड़ी अहम गल तुहानू दसनी आ, जदों 1970 दी दिहाई सी ते तुसीं नोट कीता होएगा एक नारा चलिया सी चलो दुबई चलो, बिल्कुल ठीक है उस वेले फिल्मां ड्रामे भी बड़े बड़े लोग बाहर गए उन्होंने उत्थे जॉब कीतियां ते उन्होंने पिछे पैसे भिजवाए ज्यादातर पिंडा थावां दे खानदान सी ते उन्होंने किधरी कहा जी तुसीं तो मशीनां लै लो ते तुसीं ए कर लो, ते उस जनानियां ने कहा साडा ते काम ही मुक गया असी की करिए, मतलब ए वेखो ना पानी तुसी जो गेड़न वाला अंदर ला दिता ते ओ जो उन्हां दा लेयर है बाहर जाके घड़े च पानी पा के उत्थे गल्लां करन दा अपने दिल दा हाल सुनाना एक दूसरे, उन्होंने कहा ए ते सानूं मुसीबत पै गई हुण असीं ना बाहर जा सकने आ, स्टेटस ते चलो साडा बदल गया पैसा आ गया सारा कुछ आ गया पर ओ जो लेयर आ गई ओ जो लेयर है ओ जो असीं स्टोरी सुनांदे सी ओ ते सारी मुक गई साडी शेयरिंग सोशल रिलेशन खत्म हो गया ते जिथे जिथे टेक्नोलॉजी चंगीआं चीजां लियांदी उथे हां फर्क भी पांदी है टेक्नोलॉजी तो ज़ाहिर है देखो मतलब आज भी अगर असीं गल करिए सोशल मीडिया नाल जिथे ओहदे मुसबत पहलू ने मनफी भी नहीं इस्तेमाल का फर्क आ जाता है ना, तो उस चीज किस तरह इस्तेमाल करो तो गल की मशीन मतलब किसी दौरे च नानियां दादियां लस्सी अड़क दियां सन फिर असी देखिया अपनी अखा ना इलेक्ट्रिक मधाणियां आ गई और सुबह सवेरे लस्सी रिड़क दे खास म्यूजिक और खास एक रिदम सी ना वो उसने तो महरूम हो गए बिल्कुल सही कह रहे हो। तो ए सारी जो बहस है ए कल्चर दी बहस है एदे च औरत दे किरदार दी बहस है ते कल्चर ने किस तरह उन्हां दे किरदार नूं वधाया है ते किते किते वधाया है ते बड़ी अहम बहस है सर साहब। बिल्कुल जी बहस ते चलदी रहेगी ते आओ एक लैने छोटा जिहा ब्रेक उस तो बाद जरसा बनन गलबात असी अगे टोरांगे। एक बार फिर तुहानू जी आयां नूं आखने FM 95 पंजाब रंग दे स्टूडियो तो मैं हां जी राजा खिज़र यूनस तुहाडे नाल ते अज दा खसूसी प्रोग्राम असी डॉक्टर शहजादी ज़मुरद अवान साहिबा दे नाल कर रहे हां, खास तौर ते उन्हां दी किताब जिहड़ी कि उन्हां ने पाकिस्तानी जनानियां दे हवाले नाल लिखी ते उहदे विच खास तौर ते पंजाब दी जनानी नूं जिहड़ा मौजू बनाया उस वाले असी गलबात कर रहे हां। तो डॉक्टर साहब मैं मेरा तुहाडे कोल अगला सवाल है कि असी वेख्या कि पाकिस्तान विच शुरू तो ही सिनफी बराबरी की चर्चा नूं लै मशकूक नज़र देखा जाता है, एदी की वजह है? तो दूसरा मैं ऐसे क्वेश्चन मैं तुहाडे कोल सवाल है पुछांगा कि मजहबी रुझान भी कुछ अहो जिहा है, कुछ साडा मुआशरती रुझान भी जाए कि औरत और मर्द दी नूं बराबरी दे खिलाफ बहुत सारिया आवाज़ा भी उठदियां ने ते असी रवैये भी देखने हां, तुसीं इस चीज़ का नितारा अपनी किताब इस किस तरह किया? अच्छा तुहाडा पहला सवाल जिहड़ा है कि इहदी वजूहात की ने या सिनफी बराबरी जो नहीं है साडे मुआशरे च, ते इहदी बुनियादी दो वजूहात मैनू ते नज़र आउंदी है, फिर बाकी जिहड़ियां भी इहनां दे अंडर ही है। पहली एक मनुखी सोच है ते दूजी मजहब दी एहो जी तशरीह है जो कि अपने अपने ज़ाती मकासद, हालांकि साडा मजहब औरत नूं ज़्यादा हकूक देंदा है। बिल्कुल, ते इहदा मकसद है कि वेखो असी सब्जेक्ट टू इंटरप्रिटेशन करदे आ ना, मतलब इहदी इंटरप्रिटेशन की है ते इंटरप्रिटेशन तुहाडी मुख्तलिफ है ओहदी मुख्तलिफ है ओहदी मुख्तलिफ है वक्खो वक्खो अपने फायदे दी जिहड़ा सानूं सूट करदा है ओह सानूं हो गई। ते इह वजूहात ने दो बुनियादी वजूहात है नहीं ते इहदी वजह तों मुआशरे च असी वेख्या सिनफी बराबरी नहीं हो सकी। दूजा तुहाडा सवाल है कि ए किस तरह मैं वेख्या है कि मुआशरे च ए बहस होनी आम होना शुरू हो गई है। देखो पाकिस्तान च जो जनानिया दे हकां दी बहस है उहनू मैं चार अदवार च वंडनी हूँ। पहला दौर 1947
1947 ਤੋਂ ਪਹਿਲਾ ਦੌਰ 1947 ਤੋਂ 1956 ਦਾ ਦੌਰ ਸੀ ਉਹ ਦੌਰ ਤੁਸੀਂ ਵੇਖੋ ਨਿਆ ਨਿਆ ਪਾਕਿਸਤਾਨ ਆਜ਼ਾਦ ਹੋਇਆ ਪਾਰਟੀਸ਼ਨ ਦੇ ਮਸਲੇ ਚੱਲ ਰਹੇ ਨੇ ਸਿਸਟਮ ਸਾਰੇ ਕੁਝ ਸਿਸਟਮ ਹਿੰਦੁਸਤਾਨ ਦਾ ਖਰਾਬ ਹੋਏ ਨੇ ਹਲੇ ਬਣ ਰਹੇ ਇਕੱਠੇ ਰਹਿਣ ਨਾਲ ਖਰਾਬ ਨਹੀਂ ਹੋਏ ਬਣ ਰਹੇ ਨੇ ਨਏ ਨਏ ਸਟਰਕਚਰ ਬਣ ਰਹੇ ਨੇ ਉਹਦੇ ਸਾਰਿਆਂ ਦਾ ਫੋਕਸ ਤੇ ਇਹ ਸੀ ਕਿ ਕਿਸ ਤਰ੍ਹਾਂ ਅਸੀਂ ਇਹ ਮੁਹਾਜਰੀਨ ਆਏ ਨੇ ਇੰਨੀ ਵੱਡੀ ਤਾਦਾਦ ਵਿੱਚ ਇਹਨਾਂ ਨੂੰ ਰਿਹੈਬਿਲੀਟੇਸ਼ਨ ਵਿੱਚ ਕੀਤਾ ਜਾਏ ਬਹੁਤ ਵੱਡਾ ਚੈਲੇਂਜ ਸੀ ਉਸ ਵੇਲੇ ਅਸੀਂ ਵੇਖੋ ਉਸ ਵੇਲੇ ਵੀ ਸਾਨੂੰ ਜਨਾਨੀਆਂ ਬੜੀ ਪਾਵਰਫੁਲ ਨਜ਼ਰ ਆਉਂਦੀਆਂ ਨੇ ਫਾਤਮਾ ਜਨਾਹ ਦਾ ਨਾਂ ਹੈ ਤੁਸੀਂ ਵੇਖੋ ਬੇਗਮ ਰਾਨਾ ਲਿਆਕਤ ਅਲੀ ਅਤੇ ਇਹ ਜਨਾਨੀਆਂ ਤਾਂ ਉਸ ਵੇਲੇ ਸੀ ਲੇਕਿਨ ਉਹਨਾਂ ਦਾ ਫੋਕਸ ਕੀ ਸੀ ਉਹਨਾਂ ਦਾ ਫੋਕਸ ਇਹ ਸੀ ਕਿ ਅਸੀਂ ਇਹਨਾਂ ਨਏ ਮੁਲਕ ਦੇ ਬਣਨ ਦੇ ਬਾਅਦ ਜਿਹੜੇ ਮਸਲੇ ਆਏ ਨੇ ਉਹਨਾਂ ਤੋਂ ਨਿਕਲੀਏ ਇਹ ਪਹਿਲਾ ਦੌਰ ਹੈ ਦੂਜਾ ਦੌਰ ਅਸੀਂ ਵੇਖਦੇ ਹਾਂ ਕਿ 1956 ਤੋਂ ਲੈ ਕੇ ਤੁਹਾਨੂੰ ਅਯੂਬ ਖਾਨ ਦਾ ਦੌਰ ਮੈਂ ਕਹਿ ਲੈਂਦੀ ਹਾਂ ਉਹਨੂੰ ਸਾਦੇ ਅਲਫਾਜ਼ ਵਿੱਚ ਅਯੂਬ ਖਾਨ ਦੇ ਦੌਰ ਵਿੱਚ ਅਸੀਂ ਵੇਖਿਆ ਇੱਕ ਕਾਨੂੰਨ ਸਾਜ਼ੀ ਹੋਈ ਖਾਨਦਾਨੀ ਉਮੂਦ ਦੇ ਉੱਤੇ ਤਲਾਕ ਦੇ ਤਾਲੁਕ ਆਇਲੀ ਕਾਨੂੰਨ ਤਲਾਕ ਦਾ ਮੁਕੰਮਲ ਇੱਕ ਪ੍ਰੋਸੀਜਰ ਡਿਫਾਈਨ ਹੋਇਆ ਆਰਬਿਟਰੇਸ਼ਨ ਕਾਊਂਸਲ ਉਹਦੇ 'ਚ ਬਣੀ ਉਹਦੇ ਇਲਾਵਾ ਅਸੀਂ ਵੇਖਿਆ ਕਿ ਜੋ ਵਿਰਾਸਤ 'ਚ ਹੱਕ ਕੇ ਉਹ ਡਿਫਾਈਨ ਹੋਇਆ ਫਿਰ ਅਸੀਂ ਵੇਖਿਆ ਕਿ ਸ਼ਾਦੀ ਦਾ ਜੋ ਨਿਕਾਹਨਾਮਾ ਸੀ ਬਹੁਤ ਡਿਟੇਲ ਨਿਕਾਹਨਾਮਾ ਬਣਿਆ ਤੇ ਇਹ ਰਜਿਸਟਰਡ ਹੋਣਾ ਸ਼ੁਰੂ ਹੋਇਆ ਤਲਾਕ ਬਿਲਕੁਲ ਬਿਲਕੁਲ ਉਹ ਇੱਕ ਬਹੁਤ ਹੀ ਇਹੋ ਜਿਹਾ ਦੌਰ ਸੀ ਜਿੰਨੇ ਖਵਾਤੀਨ ਦੇ ਆਇਲੀ ਕਾਨੂੰਨ ਦੇ ਹਿਸਾਬ ਨਾਲ ਬੜੀ ਤਰੱਕੀ ਆਈ ਤੇ ਤੀਜਾ ਦੌਰ ਜਿਹੜਾ ਹੈ ਉਹ 1977 ਤੋਂ 1988 ਦਾ ਦੌਰ ਸੀ ਉਸ ਵੇਲੇ ਅਸੀਂ ਵੇਖਿਆ ਜ਼ਰਾ ਸੰਫੀ ਤਫਰੀਕ ਵੱਧ ਗਈ ਇਸਲਾਮਾਈਜ਼ੇਸ਼ਨ ਦਾ ਦੌਰ ਸੀ ਜ਼ਰਾ ਮੁਲਕ ਵਿੱਚ ਅਮਰੀਅਤ ਦਾ ਦੌਰ ਵੀ ਸੀ ਅਤੇ ਹਰ ਚੀਜ਼ ਨੂੰ ਇਸਲਾਮ ਦੇ ਨਾਲ ਪਾ ਕੇ ਅਤੇ ਜਨਾਨੀਆਂ ਦੇ ਹਕੂਕ ਮਹਦੂਦ ਆਰਡੀਨੈਂਸ ਨੇ ਖਾਸ ਤੌਰ 'ਤੇ ਬੜੇ ਘੱਟ ਕੀਤੇ ਫਿਰ ਜੋ 1999 ਦਾ ਦੌਰ ਸੀ ਉਹ ਪਰਵੇਜ਼ ਮੁਸ਼ਰਫ ਦਾ ਦੌਰ ਸੀ ਪਰਵੇਜ਼ ਮੁਸ਼ਰਫ ਦਾ ਦੌਰ ਇਸ ਵਾਸਤੇ ਹਾਲੇ ਤੀਕਰ ਮੈਂ ਸਵਰਨੀ ਹਾਂ ਔਰ ਫੋਰਥ ਜੋ ਦੌਰ ਸੀ ਉਹ ਹਾਲੇ ਤੀਕਰ ਜਾਰੀ ਨਹੀਂ ਉਹਦੀ ਕੀ ਵਜ੍ਹਾ ਉਹ ਇੱਕ ਨਵਾਂ ਬੂਹਾ ਖੋਲਦਾ ਹੈ ਜਨਾਨੀਆਂ ਦੇ ਉੱਤੇ ਉਹਨਾਂ ਦੇ ਮਸਾਇਲ ਦੇ ਉੱਤੇ ਕਾਨੂੰਨ ਸਾਜ਼ੀ ਦਾ ਬਿਲਕੁਲ ਮੁਸ਼ਰਫ ਦੇ ਦੌਰ ਵਿੱਚ ਕਿਉਂਕਿ ਨਸਵਾਂ ਐਕਟ ਜਿਹੜਾ ਬਣਿਆ ਬਹੁਤ ਤੋਜ਼ੋ ਹੀ ਉਹਦੇ ਹੱਕ ਔਰ ਮੁਖਾਲਫਤ ਵਿੱਚ ਬਹੁਤ ਆਵਾਜ਼ ਉੱਠੀ ਵੇਖੋ ਉਸ ਦੇ ਬਾਅਦ ਕੀ ਹੋਇਆ ਵਿਮਨ ਪ੍ਰੋਟੈਕਸ਼ਨ ਬਿੱਲ ਅਤੇ ਪਹਿਲਾਂ ਜੋ ਤੁਸੀਂ ਹਕੂਕ ਨਸਵਾਂ ਕਿਹਾ ਉਹਦੇ ਬਾਅਦ ਡੋਮੈਸਟਿਕ ਵਾਇਲੈਂਸ ਬਿੱਲ ਉਹਦੇ ਬਾਅਦ ਇਹ ਕਾਰੋਕਾਰੀ ਐਂਟੀ ਵਿਮਨ ਪ੍ਰੈਕਟਿਸਿਸ ਬਿੱਲ ਜਿਹਦੇ ਵਿੱਚ ਕੁਰਾਨ ਦੇ ਨਾਲ ਸ਼ਾਦੀ ਬਿਲਕੁਲ ਉਹ ਹੋਇਆ ਫਿਰ ਅਸੀਂ ਵੇਖਿਆ ਕਿ ਓਨਰ ਕਿਲਿੰਗ ਦੇ ਉੱਤੇ ਕਾਨੂੰਨ ਬੜਾ ਅਹਿਮ ਕਾਨੂੰਨ ਹੈ ਅਸੀਂ ਬੜਾ ਉਹਨੂੰ ਅੰਡਰ ਪਲੇ ਕਰ ਰਹੇ ਹਾਂ ਲੇਕਿਨ ਉਹਦੇ ਵਿੱਚ ਪਹਿਲੀ ਵਾਰ ਰਿਆਸਤ ਨੇ ਕਿਹਾ ਮੈਂ ਵਲੀ ਹਾਂ ਅਗਰ ਕੋਈ ਬੰਦਾ ਮਰਦਾ ਹੈ ਅਗਰ ਕੁੜੀ ਮਰਦੀ ਹੈ ਤੇ ਭਰਾ ਨੇ ਮਾਰੀਏ ਤੇ ਭਰਾ ਛੁੱਟ ਨਹੀਂ ਸਕਦਾ ਕਿਉਂਕਿ ਮਾਪਿਆਂ ਨੇ ਮਾਫ਼ ਕਰ ਦਿੱਤਾ ਨਹੀਂ ਕਿਉਂਕਿ ਮੈਂ ਵਲੀ ਹਾਂ ਉਹ ਵਲੀ ਦਾ ਕੋਨਸੈਪਟ ਉਹਦੇ ਵਿੱਚ ਡਿਫਾਈਨ ਹੋਇਆ ਅਤੇ ਉਹ ਬੜਾ ਮੁਖਤਲਿਫ ਦੌਰ ਸੀ ਅਤੇ ਹਾਲੇ ਤੀਕਰ ਅਸੀਂ ਦੇਖਦੇ ਹਾਂ ਕਿ ਕਾਨੂੰਨ ਸਾਜ਼ੀ ਸਾਡੀ ਬੜੀ ਫੈਂਸੀ ਕਾਨੂੰਨ ਸਾਜ਼ੀ ਹੈ ਇਹਦੇ 'ਤੇ ਅਸੀਂ ਕੋਈ ਮਸਲਾ ਨਹੀਂ ਹੈ ਸਿਰਫ ਇੰਪਲੀਮੈਂਟੇਸ਼ਨ ਦੇ ਸਾਡੇ ਬਿਲਕੁਲ ਕਾਨੂੰਨ ਤਾਂ ਬਹੁਤ ਨੇ ਸਾਡੀ ਰਿਆਸਤ ਦੇ ਵਿੱਚ ਸਾਡੀ ਹਕੂਮਤਾਂ ਨੇ ਬੜੇ ਅੱਛੇ ਅੱਛੇ ਕਾਨੂੰਨ ਇੰਟਰੋਡਿਊਸ ਕਰਵਾਏ ਖਾਸ ਤੌਰ 'ਤੇ ਤੁਸੀਂ ਗੱਲ ਜਾਇਦਾਦ ਦੇ ਹੱਕ ਦੀ ਸੀ ਗੱਲ ਕਰੀਏ ਸਾਡਾ ਮਜ਼ਹਬ ਜਿਹੜਾ ਔਰਤ ਨੂੰ ਹੱਕ ਦਿੰਦਾ ਹੈ ਆਪਣੀ ਵਿਰਾਸਤੀ ਜਾਇਦਾਦ ਦਾ ਲੇਕਿਨ ਉਹ ਤੁਹਾਡੇ ਲਈ ਗੱਲ ਕਿ ਅਸੀਂ ਆਪਣੀ ਮਨੋਖੀ ਤਸ਼ਰੀਹ ਕਰ ਲੈਂਦੇ ਹਾਂ ਤੇ ਅਸੀਂ ਔਰਤਾਂ ਨੂੰ ਆਪਣੀਆਂ ਮਾਵਾਂ ਭੈਣਾਂ ਨੂੰ ਜਿਹੜਾ ਉਹ ਹਿੱਸਾ ਨਹੀਂ ਦੇਣਾ ਪਸੰਦ ਕੀਤਾ ਜਾਂਦਾ ਪਰ ਅਗਲਾ ਸਵਾਲ ਮੇਰਾ ਡਾਕਟਰ ਸਾਹਿਬ ਤੁਹਾਡੇ ਕੋਲ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਔਰਤਾਂ ਦੀਆਂ ਤਨਜ਼ੀਮਾਂ ਨੇ ਔਰਤਾਂ ਦੇ ਅਸਲ ਮਸਲਿਆਂ ਨੂੰ ਸਹੀ ਤਰੀਕੇ ਨਾਲ ਆਪਣੀ ਜ਼ਿੰਮੇਦਾਰੀ ਜਿਹੜੀ ਹੈ ਉਹ ਨਿਭਾਈ ਹੈ ਕਿਉਂਕਿ ਅਕਸਰ ਇਹਨਾਂ ਨੂੰ ਬੜੀ ਤਨਕੀਦ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ ਹੈ ਅਸਲ ਵਿੱਚ ਇਹਦੇ 'ਚ ਤੁਸੀਂ ਮੇਰਾ ਨਹੀਂ ਖਿਆਲ ਕੋਈ ਵੀ ਸੁਣਨ ਵਾਲਾ ਇਨਕਾਰ ਕਰੇਗਾ ਕਿ ਔਰਤਾਂ ਦੀਆਂ ਹੱਕਾਂ ਦੀ ਜੋ ਬਹਿਸ ਹੈ ਉਹਦੇ 'ਚ ਔਰਤਾਂ ਦੀਆਂ ਤਨਜ਼ੀਮਾਂ ਦਾ ਬਹੁਤ ਅਹਿਮ ਕਿਰਦਾਰ ਹੈ ਠੀਕ ਹੈ ਸ਼ੁਰੂ ਸ਼ੁਰੂ ਦੇ ਦੌਰ ਦੇ ਵਿੱਚ ਲੋਕ ਸਮਝਦੇ ਸੀ ਕਿ ਇਹ ਬਾਹਰੋਂ ਪੜੀਆਂ ਨੇ ਇੱਥੇ ਆ ਕੇ ਗੱਡੀਆਂ 'ਚ ਬਹਿੰਦੀਆਂ ਨੇ ਠੀਕ ਹੈ ਮਾਡਰਨ ਜਨਾਨੀਆਂ ਨੇ ਅਤੇ ਘਰ ਇਹਨਾਂ ਦੇ ਕੰਮ ਕਰਨ ਵਾਲਿਆਂ ਦੀ ਇੱਕ ਫੌਜ ਹੈ ਇਹਨਾਂ ਨੂੰ ਆਮ ਔਰਤ ਦੀ ਕੀ ਪਤਾ ਸਹੀ ਕਹਿ ਰਹੇ ਨੇ ਸ਼ੁਰੂ ਸ਼ੁਰੂ ਵਿੱਚ ਉਹਨਾਂ ਨੇ ਇੱਕ ਸਤਹੀ ਕਿਸਮ ਦੀ ਬਹਿਸ ਕੀਤੀ ਅਤੇ ਬਾਅਦ ਵਿੱਚ ਅਸੀਂ ਵੇਖਿਆ ਜਦੋਂ ਸ਼ਊਰ ਵਧਿਆ ਮਾਸ਼ਰੇ 'ਚ ਤਾਲੀਮ ਵਧੀ ਹਰ ਫੋਰਮ ਸੋਸ਼ਲ ਮੀਡੀਆ ਬਹੁਤ ਅਹਿਮ ਕਿਰਦਾਰ ਹੈ ਉਹ ਹੋਇਆ ਕਾਨੂੰਨ ਬਣਨੇ ਸ਼ੁਰੂ ਹੋਏ ਬਹਿਸ ਹੋ ਰਹੀ ਹੈ ਟਾਕ ਸ਼ੋਅ 'ਚ ਗੱਲ ਹੋ ਰਹੀ ਹੈ ਔਰਤ ਮਾਰਚ ਨਿਕਲਣਾ ਸ਼ੁਰੂ ਹੋ ਗਿਆ ਫਿਰ ਹਰ ਇੱਕ ਦਿਨ ਹੋ ਗਈ ਉਹ ਤੇ ਗੱਲ
ਫਿਰ ਹੁਣ ਸਿਰਫ ਜਨਾਨੀਆਂ ਦੀ ਤਨਜ਼ੀਮਾਂ ਤੇ ਗੱਲ ਨਹੀਂ ਮੁੱਕੀ, ਹੁਣ ਉਹ ਗੱਲ ਹਰ ਆਮ ਬੰਦਾ, ਹਰ ਹਰ ਸ਼ੋਭੇ ਦਾ ਬੰਦਾ ਉਹ ਕਰ ਰਿਹਾ, ਚਾਹੇ ਉਹ ਕਿਸੇ ਵੀ ਸ਼ੋਭੇ ਤੋਂ ਤਾਲੁਕ ਰੱਖਦਾ, ਤੇ ਉਹ ਸਾਰਾ ਜੋ ਸੀ ਉਹ ਬਦਲ ਗਿਆ। ਤੇ ਹੁਣ ਅਸੀਂ ਨਹੀਂ ਕਹਿ ਸਕਦੇ ਕਿ ਉਹ ਤਨਕੀਦ ਜੋ ਹੁੰਦੀ ਸੀ ਉਹ ਤਨਕੀਦ ਹੁਣ ਰੈਲੇਵੈਂਟ ਨਹੀਂ ਰਹੀ। ਲੇਕਿਨ ਅਗਰ ਅਸੀਂ ਦੇਖੀਏ ਤਨਕੀਦ ਕਿਸੇ ਹੱਦ ਤੱਕ, ਤੇ ਜਿਵੇਂ ਤੁਸੀਂ ਮਾਰਕਸ ਦੀ ਗੱਲ ਕੀਤੀ ਹੈ, ਇੱਕ ਫਿਰ ਨਵੀਂ ਬਹਿਸ ਛਿੜ ਜਾਏਗੀ, ਅਸੀਂ ਵੱਖਰਾ ਇੱਕ ਪ੍ਰੋਗਰਾਮ ਰੱਖਾਂਗੇ ਉਹਦੇ ਤੇ ਸੋਸ਼ਲ ਮੀਡੀਆ ਦਾ ਹੁਣ ਦੌਰ ਹੈ, ਤੇ ਹਰ ਇੱਕ ਬੰਦੇ ਦੇ ਹੱਥ 'ਚ ਜਿਹੜਾ ਉਹ ਪੂਰੀ ਦੁਨੀਆ ਹੈ ਨਾ, ਗਲੋਬਲ ਵਿਲੇਜ ਹੋ ਗਿਆ, ਤੇ ਉਹ ਮਤਲਬ ਉਹਦੇ ਅਸੀਂ ਦੇਖਦੇ ਹਾਂ ਕਿ ਉਹਦੇ 'ਤੇ ਹਾਲਾਂ ਵੀ ਬਹੁਤ ਤਨਕੀਦ ਹੁੰਦੀ ਹੈ, ਕਿ ਮਤਲਬ ਉਹਨੂੰ ਬੜਾ ਮਨਫੀ ਤਰੀਕੇ ਨਾਲ ਪ੍ਰਟੈਂਡ ਕੀਤਾ ਜਾਂਦਾ ਹੈ ਕਿ ਸ਼ਾਇਦ ਇਹ ਮਾਰਚ ਜਾਂ ਕੋਈ ਇਸ ਤਰ੍ਹਾਂ ਜਿਹੜੀ ਖਾਸ ਤੌਰ 'ਤੇ ਜਿਹੜਾ ਦਿਹਾੜ ਮਨਾਇਆ ਜਾਂਦਾ ਸਰਕਾਰ ਵੱਲੋਂ ਵੀ ਮਨਾਇਆ ਜਾਂਦਾ, ਲੇਕਿਨ ਜਿਹੜਾ ਤਨਜ਼ੀਮਾਂ ਵੱਲੋਂ ਉਹਦਾ ਮਨਾਉਣ ਦਾ ਇੱਕ ਤਰੀਕਾਕਾਰ ਹੈ ਇਹ, ਜਾਂ ਜੋ ਅਸੀਂ ਦੇਖਦੇ ਹਾਂ ਮੁਆਸ਼ਰੇ ਦੇ ਵਿੱਚ, ਉਹਨੂੰ ਬੜੀ ਤਨਕੀਦ ਦਾ ਸਾਹਮਣਾ ਕਰਨਾ ਪੈਂਦਾ। ਅੱਛਾ, ਬਿਲਕੁਲ ਸਹੀ ਕਹਿ ਰਹੇ ਹੋ। ਦੇਖੋ, ਜਦੋਂ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ, ਸੋਸ਼ਲ ਮੀਡੀਆ ਦਾ ਕੰਮ ਇਹ ਨਹੀਂ ਉਹ ਡਿਸਾਈਡ ਕਰੇ ਕਿਹੜਾ ਕੰਟੈਂਟ ਚੰਗਾ ਹੈ, ਬਿਲਕੁਲ ਇਹ ਸੁਣਨ ਵਾਲਿਆਂ ਦਾ ਤੇ ਦੇਖਣ ਵਾਲਿਆਂ ਉੱਤੇ ਡਿਪੈਂਡ ਕਰਦਾ। ਇਸੇ ਤਰ੍ਹਾਂ ਜਦੋਂ ਤਨਜ਼ੀਮਾਂ ਦੀ ਅਸੀਂ ਗੱਲ ਕਰਦੇ ਹਾਂ, ਔਰਤ ਮਾਰਚ ਦੀ ਗੱਲ ਕਰਦੇ ਹਾਂ, ਮੈਂ ਜ਼ਾਤੀ ਤੌਰ 'ਤੇ ਔਰਤਾਂ ਦੇ ਹੱਕਾਂ ਦੀ ਬਹਿਸ ਕਰਦੀ ਹਾਂ, ਲਿਖਦੀ ਵੀ ਹਾਂ, ਮੈਂ ਆਪ ਵੀ ਕਦੀ ਨਹੀਂ ਗਈ ਔਰਤ ਮਾਰਚ 'ਤੇ, ਲੇਕਿਨ ਇਹਦੇ ਨਾਲ ਮੇਰੀ ਬਹੁਤ ਸਾਰੀ ਸਟੂਡੈਂਟਸ ਨੇ ਉਹ ਜਾਂਦੀਆਂ ਨੇ, ਲੇਕਿਨ ਕਦੀ ਉਹ ਚਾਹਣ ਅਗਰ ਕਿ ਮੈਂ ਕੋਈ ਗੱਲ ਕਰਾਂ ਤਾਂ ਮੈਂ ਕਰਦੀ ਹਾਂ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹੁਣ ਉਹਦੇ ਵਿੱਚ ਤੁਸੀਂ ਹਰ ਤਬਕੇ ਦੀ ਔਰਤ ਵੇਖੋਗੇ। ਜੀ ਬਿਲਕੁਲ, ਸਮਾਜੀ ਤਨਜ਼ੀਮਾਂ ਵੀ ਨੇ, ਆਮ ਕਾਲਜ 'ਚ ਪੜ੍ਹਨ ਵਾਲੀ ਕੁੜੀਆਂ ਵੀ ਨੇ, ਕੰਮ ਕਰਨ ਵਾਲੀਆਂ ਨੇ, ਘਰੇਲੂ ਖਵਾਤੀਨ ਵੀ ਨੇ, ਉਹ ਸਾਰੀਆਂ ਨੇ। ਵੇਖੋ, ਔਰਤ ਮਾਰਚ ਦੇ ਜੋ ਨਾਅਰੇ ਨੇ, ਜਿਹਨਾਂ ਦੀ ਬਹਿਸ ਤੁਸੀਂ ਕਰਨਾ ਚਾਹ ਰਹੇ ਹੋ, ਜਾਂ ਤੁਹਾਡਾ ਇਸ਼ਾਰਾ ਹੈ, ਉਹ ਜਿਸ ਤਰ੍ਹਾਂ ਗੱਲਾਂ ਗਲਤ ਨਹੀਂ ਕਹਿਣ ਦਾ ਅੰਦਾਜ਼, ਮੈਂ ਕਿਹਾ ਹੈ ਨਾ ਕਿ ਤੁਸੀਂ ਮੁਆਸ਼ਰੇ ਦੀ ਰਵਾਇਤ, ਉਹਨਾਂ ਦੇ ਤਰਜ਼ੇ ਅਮਲ, ਮਜ਼ਹਬ, ਉਹਦੇ ਹਿਸਾਬ ਨਾਲ ਗੱਲ ਕਰੋ ਤਾਂ ਸੁਣੀ ਵੀ ਜਾਏਗੀ। ਬਿਲਕੁਲ, ਇਹ ਬਹੁਤ ਸੋਹਣੀ ਗੱਲ ਕੀਤੀ। ਠੀਕ ਹੈ, ਆਹ ਵੇਖੋ, ਹੁਣ ਮੈਂ ਬਾਜ਼ਾਰ 'ਚ ਗਈ ਹਾਂ, ਇੱਕ ਆਮ ਮਿਸਾਲ ਹੈ, ਇੱਕ ਇਹੋ ਜਿਹਾ ਬਾਜ਼ਾਰ ਹੈ ਜਿੱਥੇ ਬੰਦੇ ਹੀ ਬੰਦੇ ਨੇ, ਕੋਈ ਜਨਾਨੀ ਨਹੀਂ ਹੈ, ਅਤੇ ਮੈਂ ਆਪਣੇ ਵਾਸਤੇ, ਆਪਣੀ ਪ੍ਰੋਟੈਕਸ਼ਨ ਵਾਸਤੇ ਅਗਰ ਮੈਂ ਦੁਪੱਟਾ ਲੈ ਲਿਆ, ਚਾਦਰ ਲੈ ਲਈ, ਤਾਂ ਕੋਈ ਮਸਲਾ ਨਹੀਂ। ਬਿਲਕੁਲ, ਅਡੈਪਟੇਸ਼ਨ ਕੀਤੀ ਹੈ ਨਾ ਮੈਂ, ਮਾਹੌਲ ਦੇ ਮੁਤਾਬਿਕ ਅਡੈਪਟੇਸ਼ਨ ਕੀਤੀ। ਦੇਖੋ, ਤੁਹਾਡੀ ਗੱਲ ਮੈਂ ਅੱਗੇ ਟੋਰਾਂਗਾ ਇਸ ਨੂੰ, ਕਿ ਜਦੋਂ ਕੋਈ ਫੋਰਨਰ ਆਉਂਦੇ ਨੇ ਪਾਕਿਸਤਾਨ ਵਿੱਚ, ਖਾਸ ਤੌਰ 'ਤੇ ਖਵਾਤੀਨ ਦੀ ਗੱਲ ਕਰੀਏ, ਅਤੇ ਉਹ ਸਾਡਾ ਲਿਬਾਸ ਇਸਤੇਮਾਲ ਕਰਦੀਆਂ ਨੇ, ਖਾਸ ਤੌਰ 'ਤੇ ਕੇ ਪੀ ਕੇ ਚਲੀਆਂ ਜਾਂਦੀਆਂ, ਉੱਥੇ ਰਵਾਇਤ ਦਾ ਬੜਾ ਖਿਆਲ ਰੱਖਦੀਆਂ ਨੇ। ਅਸੀਂ ਮਤਲਬ ਉਹਨਾਂ ਨੂੰ ਐਜ਼ ਏ ਟੂਰਿਸਟ ਵੀ ਅਸੀਂ ਬਹੁਤ ਗੈਰ ਮੁਲਕੀ ਖਵਾਤੀਨ ਨੂੰ ਦੇਖਦੇ ਹਾਂ, ਅਤੇ ਅਸੀਂ ਦੇਖਦੇ ਹਾਂ ਕਿ ਉਹ ਪਾਕਿਸਤਾਨੀ ਲਿਬਾਸ ਪਾ ਕੇ ਖੁਸ਼ੀ ਮਹਿਸੂਸ ਕਰਦੀਆਂ, ਅਤੇ ਉਹ ਮਤਲਬ ਰਵਾਇਤ ਦੇ ਮੁਤਾਬਿਕ ਉਹਨਾਂ ਨੇ ਉਹ ਆਪਣਾ ਪਹਿਨਾਵਾ ਰੱਖਿਆ। ਲੇਕਿਨ ਮੈਂ ਇੱਥੇ ਥੋੜ੍ਹਾ ਜਿਹਾ ਤੁਹਾਨੂੰ ਹੋਰ ਦੱਸਾਂਗੀ। ਵੇਖੋ ਨਾ, ਜਿਹਦੇ 'ਚ ਇੱਕ ਨਾਰਾ ਉਹਦੇ 'ਚ ਆਪਣਾ ਖਾਣਾ ਖੁਦ ਗਰਮ ਕਰੋ, ਉਹਦਾ ਮਤਲਬ ਇਹ ਸੀ ਕਿ ਮਿਲ ਕੇ ਕੰਮ ਕਰੋ, ਠੀਕ ਹੈ। ਅਤੇ ਲੇਕਿਨ ਤੁਸੀਂ ਇੱਕ ਇਹੋ ਜਿਹੇ ਮੁਆਸ਼ਰੇ 'ਚ ਇਹੋ ਜਿਹੇ ਨਾਰੇ ਦੇ ਰਹੇ ਹੋ ਜਿੱਥੇ ਇੱਕ ਸਮਾਜ ਇਸ ਵਾਸਤੇ ਹਲੇ ਤਿਆਰ ਹੈ। ਠੀਕ ਹੈ ਸਰ, ਅਗਲਾ ਸਵਾਲ ਮੇਰਾ ਹੈ ਤੁਹਾਡੇ ਕੋਲੋਂ ਕਿ ਪੰਜਾਬੀ ਜਨਾਨੀਆਂ ਦੇ ਉੱਤੇ ਹੋਰ ਵੀ ਕਿਤਾਬਾਂ ਨੇ, ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਲਿਖੀਆਂ ਗਈਆਂ ਨੇ, ਲਿਖੀਆਂ ਜਾ ਵੀ ਰਹੀਆਂ ਨੇ, ਤੁਹਾਡੀ ਕਿਤਾਬ ਜਿਹੜੀ ਹੈ ਨਵੇਕਲੀ ਕਿਸ ਤਰ੍ਹਾਂ ਬਾਕੀ ਕਿਤਾਬਾਂ ਨਾਲ? ਅੱਛਾ, ਜਦੋਂ ਵੀ ਤੁਸੀਂ ਕੋਈ ਕਿਤਾਬ ਵੇਖੋ ਤਾਂ ਤੁਸੀਂ ਇਹ ਸ਼ਾਇਦ ਮੰਨੋਗੇ ਕਿ ਦੋ ਚੀਜ਼ਾਂ ਅਹਿਮ ਹੁੰਦੀਆਂ ਨੇ, ਇੱਕ ਤਾਂ ਇਹ ਕਿ ਉਹ ਕਿਤਾਬ ਦਾ ਟਾਈਟਲ ਕੀ ਹੈ ਅਤੇ ਉਹ ਕਿਤਾਬ ਦਾ ਲਿਖਾਰੀ ਕੀ ਹੈ। ਕਿਤਾਬ ਦਾ ਟਾਈਟਲ ਤਾਂ ਪਤਾ ਚੱਲ ਗਿਆ ਵੀ ਮੇਰੇ ਸੋਸ਼ਲ ਚੇਂਜ, ਹੁਣ ਤੁਸੀਂ ਕਹੋਗੇ ਸੋਸ਼ਲ ਚੇਂਜ ਕਿਹੜੀ ਕਿਹੜੀ ਗੱਲਾਂ ਨੇ, ਅਤੇ ਉਹ ਮੈਂ ਤੁਹਾਨੂੰ ਦੱਸ ਦਿੱਤਾ। ਮੈਂ ਵੈਰੀਏਬਲ ਇਸਤੇਮਾਲ ਕੀਤੇ ਨੇ, ਤਾਲੀਮ ਦਾ ਵੈਰੀਏਬਲ, ਮੀਡੀਆ ਦਾ, ਕਾਨੂੰਨ ਦਾ, ਸਿਵਲ ਸੁਸਾਇਟੀ ਦਾ, ਇਹ ਵੈਰੀਏਬਲ ਇਸਤੇਮਾਲ ਕੀਤੇ ਨੇ ਕਿ ਇਹਨਾਂ ਨੇ ਔਰਤਾਂ ਦੇ ਉੱਤੇ ਕੀ ਅਸਰ ਪਾਇਆ, ਉਹਨਾਂ ਦੇ ਮੁਕਾਮ 'ਤੇ ਕੀ ਬਦਲਾਅ ਲਿਆ। ਅਤੇ ਲਿਖਾਰੀ, ਲਿਖਾਰੀ ਚੁੱਕਿ ਮੈਂ ਹਾਂ, ਅਤੇ ਮੈਂ ਜੰਮ ਪਲ ਪੰਜਾਬ ਦੀ, ਅਤੇ ਮੈਨੂੰ ਪਿੰਡਾਂ ਦਾ ਵੀ ਇੱਕ ਹੈ ਐਕਸਪੋਜ਼ਰ, ਅਤੇ ਸ਼ਹਿਰ ਦੇ ਉੱਤੇ ਕਿਉਂਕਿ ਮੈਂ ਸ਼ਹਿਰ ਵਿੱਚ ਰਹੀ ਹਾਂ, ਇੱਥੇ ਦੀ ਤਾਲੀਮ ਹੈ ਉਹ ਵੀ ਮੈਨੂੰ ਪਤਾ ਹੈ, ਅਤੇ ਇਹ ਦੋਵੇਂ ਮਿਲ ਕੇ ਇੱਕ ਲਿਖਾਰੀ ਦਾ ਬੈਕਗਰਾਊਂਡ ਬਹੁਤ ਜ਼ਰੂਰੀ ਹੈ। ਕੀ ਤੁਸੀਂ ਇਹ ਕਿਤਾਬ ਅਮਰੀਕਾ ਦੀ ਹਵਾਵਾਂ ਵਿੱਚ ਜਾ ਕੇ ਲਿਖੀ ਹੈ? ਮੈਂ ਨਹੀਂ ਕਹਿ ਰਹੀ ਉੱਥੇ ਜਾ ਕੇ ਲਿਖਣਾ ਗਲਤ ਹੈ, ਪਰ ਉਹ ਜੋ ਕਲਚਰਲ ਕਨੈਕਟ ਹੈ ਉਹ ਤਾਂ ਤੁਹਾਨੂੰ ਆਪਣੇ ਮੁਲਕ 'ਚ ਹੀ ਆਉਂਦਾ, ਮਿੱਟੀ ਨਾਲ ਜੁੜੇ ਹੋਣਾ ਜ਼ਰੂਰੀ ਹੈ, ਮਿੱਟੀ ਨਾਲ ਜੁੜਿਆ, ਅਤੇ ਉਹਨੂੰ ਅਡੈਪਟ ਵੀ ਕੀਤਾ ਹੋਏ। ਮਤਲਬ ਮੈਂ ਜਦੋਂ ਪਿੰਡਾਂ ਥਾਵਾਂ 'ਤੇ ਜਾਂਦੀ ਹਾਂ ਤਾਂ ਮੈਂ ਚਾਦਰ ਲੈ ਕੇ ਜਾਂਦੀ ਹਾਂ, ਅਤੇ ਆਈ ਲਵ ਇਟ, ਆਈ ਮੇਰੇ ਲਿਬਾਸ 'ਚ ਸਭ ਤੋਂ ਜ਼ਿਆਦਾ ਪਸੰਦ ਜੋ ਮੈਨੂੰ ਹੈ ਉਹ ਚਾਦਰ ਹੈ। ਅਤੇ ਅਗਰ ਤੁਸੀਂ ਕਨੈਕਟ ਹੋ ਆਪਣੇ ਕਲਚਰ ਨਾਲ, ਅਤੇ ਤੁਸੀਂ ਕਿਤਾਬ ਲਿਖ ਰਹੇ ਹੋ, ਅਤੇ ਫਿਰ ਤੁਸੀਂ ਹੋਰ ਐਂਗਲ ਲਓਗੇ। ਇਸੇ ਤਰ੍ਹਾਂ ਅਗਰ ਤੁਸੀਂ ਕਿਸੇ ਸਮਾਜੀ ਤਨਜ਼ੀਮ, ਔਰਤਾਂ ਦੀਆਂ ਤਨਜ਼ੀਮ ਦੇ ਨਾਲ ਹੋ, ਤਾਂ ਤੁਹਾਡਾ ਐਂਗਲ ਹੋਰ ਲਿਖਣ ਦਾ।
ਤੇ ਇਸੇ ਤਰ੍ਹਾਂ ਤੁਸੀਂ ਕੋਈ ਮਜ਼ਹਬੀ ਅਗਰ ਤੁਹਾਡਾ ਇੱਕ ਸਿਰਫ ਲਿੰਕ ਹੈ ਤਾਂ ਤੁਹਾਡਾ ਹੋਰ ਐਂਗਲ ਹੋਏਗਾ ਤੇ ਚੂੰਕਿ ਮੇਰਾ ਤਾਲੁਕ ਪੰਜਾਬ ਤੋਂ ਹੈ ਮੈਂ ਇੱਕ ਸ਼ੋਬੇ ਤੋਂ ਮੇਰਾ ਤਾਲੁਕ ਹੈ ਜਿੱਥੇ ਲਿਖਣ ਔਰ ਪੜ੍ਹਨ ਦੀਆਂ ਗੱਲਾਂ ਹੁੰਦੀਆਂ ਨੇ ਤੇ ਇਹ ਇੱਕ ਤਹਿਕੀਕੀ ਤੇ ਇਲਮੀ ਬਹਿਸ ਹੈ ਤੇ ਇਸ ਵਜ੍ਹਾ ਤੋਂ ਇੱਥੇ ਡਿਫਰੈਂਟ ਹੈ ਇੱਕ ਹੋਰ ਗੱਲ ਬੜੀ ਅਹਿਮ ਹੈ ਕੋਈ ਕਿਤਾਬ ਇਸ ਵੇਲੇ ਬਾਜ਼ਾਰ ਵਿੱਚ ਮੌਜੂਦ ਨਹੀਂ ਹੈ ਜੋ ਜਨਾਨੀਆਂ ਦੇ ਕਿਰਦਾਰ ਨੂੰ ਇੰਨੇ ਐਂਗਲਸ ਦੇ ਨਾਲ ਸਟੱਡੀ ਕਰੇ ਡਾਕਟਰ ਸਾਹਿਬ ਇੱਕ ਮੈਂ ਇੱਕ ਗੱਲ ਹੋਰ ਵੀ ਹੈ ਕਿ ਤੁਹਾਡੀ ਕਿਤਾਬ ਜਿਹੜੀ ਹੈ ਇਹ ਇੰਗਲਿਸ਼ ਜ਼ਬਾਨ ਵਿੱਚ ਹੈ ਮਤਲਬ ਤੇ ਫਿਰ ਇੱਥੇ ਤੇ ਇੱਕ ਤਕਸੀਮ ਫਿਰ ਆ ਗਈ ਕਿ ਇਹ ਤੇ ਇੱਕ ਮਖਸੂਸ ਕਲਾਸ ਵਾਸਤੇ ਹੀ ਕਿਤਾਬ ਸਮਝੀ ਜਾਏਗੀ ਮਤਲਬ ਇੱਕ ਆਮ ਔਰਤ ਜਿਹੜੀ ਮੈਟ੍ਰਿਕ ਜਾਂ ਮਿਡਲ ਪਾਸ ਹੈ ਜਿਹੜੀ ਉਰਦੂ ਪੜ੍ਹ ਸਕਦੀ ਹੈ ਜਾਂ ਇੱਕ ਆਮ ਮਰਦ ਕਹਿ ਲਓ ਬੰਦਾ ਕਹਿ ਲਓ ਇੱਕ ਆਮ ਰੀਡਰ ਜਿਹੜਾ ਜਿਹੜਾ ਉਰਦੂ ਪੜ੍ਹ ਸਕਦਾ ਉਹ ਤਾਂ ਫਿਰ ਇਸ ਚੀਜ਼ ਤੋਂ ਇਸਤੀਫਾਦਾ ਹਾਸਲ ਨਹੀਂ ਕਰ ਸਕੇਗਾ ਤੁਹਾਡਾ ਕੀ ਖਿਆਲ ਹੈ ਦੇਖੋ ਕਿਤਾਬ ਇੱਕ ਸਿਲਸਿਲਾ ਸੀ ਮੇਰੀ PhD ਦਾ ਥੀਸਿਸ ਸੀ ਅਤੇ ਜਦੋਂ ਤੁਸੀਂ PhD ਦਾ ਥੀਸਿਸ ਸਬਮਿਟ ਕਰਾਉਂਦੇ ਹੋ ਡਿਗਰੀ ਮਿਲ ਜਾਂਦੀ ਹੈ ਅਤੇ ਸਭ ਤੋਂ ਪਹਿਲੀ ਕਿਤਾਬ ਬਤੌਰੇ ਯੂਨੀਵਰਸਿਟੀ ਦੇ ਟੀਚਰ ਤੁਹਾਡੀ ਆਉਂਦੀ ਹੈ ਉਹ ਅਕਸਰ ਉਹ PhD ਦਾ ਥੀਸਿਸ ਹੁੰਦਾ ਅਤੇ ਉਹ ਅੰਗਰੇਜ਼ੀ ਜ਼ਬਾਨ ਵਿੱਚ ਹੁੰਦਾ ਠੀਕ ਹੈ ਅਤੇ ਇੱਕ ਤਾਂ ਹੈ ਉਹਦੀ ਦੂਜਾ ਇਹਦੀ ਟਰਾਂਸਲੇਸ਼ਨ ਹੋ ਸਕਦੀ ਹੈ ਅਤੇ ਉਹਦੇ 'ਤੇ ਮੈਂ ਕੰਮ ਵੀ ਕਰ ਰਹੀ ਹਾਂ ਬਹੁਤ ਅੱਛੀ ਗੱਲ ਬਲਕਿ ਬਹੁਤ ਜ਼ਰੂਰੀ ਹੈ ਉਰਦੂ ਜ਼ਬਾਨ ਵਿੱਚ ਤੁਸੀਂ ਇਹਨੂੰ ਉਰਦੂ ਜ਼ਬਾਨ ਵਿੱਚ ਜਾਂ ਪੰਜਾਬੀ ਜ਼ਬਾਨ ਵਿੱਚ ਵੀ ਹੋਵੇ ਤੇ ਬੜੀ ਅੱਛੀ ਗੱਲ ਹੋਏਗੀ ਇਹ ਸਾਰਾ ਪੰਜਾਬੀ ਦਾ ਸਕ੍ਰਿਪਟ ਮੈਂ ਆਪ ਲਿਖਿਆ ਤੇ ਤੋ ਇਹ ਇਹ ਬਹੁਤ ਅੱਛੀ ਗੱਲ ਹੈ ਤੇ ਇੱਕ ਹੋਰ ਮੇਰੇ ਜ਼ਿਹਨ ਸਵਾਲ ਆ ਗਿਆ ਕਿ ਮਤਲਬ ਕਿਤਾਬ ਤੋਂ ਤਾਂ ਹਟ ਕੇ ਲੇਕਿਨ ਬੜਾ ਅੱਛਾ ਲੱਗ ਰਿਹਾ ਤੁਹਾਡਾ ਪ੍ਰੋਗਰਾਮ ਕਰਕੇ ਸੁਣਨ ਵਾਲਿਆਂ ਨੂੰ ਯਕੀਨਨ ਜਿਹੜਾ ਉਹ ਬਹੁਤ ਮਜ਼ਾ ਆ ਰਿਹਾ ਹੋਏਗਾ ਬੜੀਆਂ ਅੱਛੀਆਂ ਗੱਲਾਂ ਸੁਣਨ ਨੂੰ ਮਿਲੀਆਂ ਕਿ ਪੰਜਾਬੀ ਜ਼ਬਾਨ ਮਤਲਬ ਅਸੀਂ ਦੇਖਦੇ ਹਾਂ ਪਾਕਿਸਤਾਨ ਦੇ ਦੀਗਰ ਸੂਬਿਆਂ ਦੀ ਅਗਰ ਅਸੀਂ ਗੱਲ ਕਰੀਏ ਤੇ ਸਿੰਧ ਦੇ ਬਲੋਚਿਸਤਾਨ ਹੈ ਕਿਪੀ ਕੀ ਈਵਨ ਕਿ ਆਜ਼ਾਦ ਕਸ਼ਮੀਰ ਗਿਲਗਿਤ ਬਲਤਿਸਤਾਨ ਵੀ ਪਾਕਿਸਤਾਨ ਇਹ ਸਾਰੇ ਇਲਾਕਿਆਂ ਦੇ ਵਿੱਚ ਆਪਣੀਆਂ ਜਿਹੜੀਆਂ ਮਾਂ ਬੋਲੀਆਂ ਨੇ ਮਾਦਰੀ ਜ਼ਬਾਨਾਂ ਨੇ ਇਹਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ ਮਤਲਬ ਮੈਂ ਖੁਦ ਅਬਜ਼ਰਵ ਕੀਤਾ ਕਿ ਘਰਾਂ ਦੇ ਵਿੱਚ ਆਪਣੀ ਮਾਦਰੀ ਜ਼ਬਾਨ ਬੋਲੀ ਜਾਂਦੀ ਹੈ ਜਦਕਿ ਅਸੀਂ ਪੰਜਾਬ ਦੀ ਅਗਰ ਅਸੀਂ ਗੱਲ ਕਰੀਏ ਤਾਂ ਪੰਜਾਬ ਵਿੱਚ ਅਸੀਂ ਘਰਾਂ ਦੇ ਵਿੱਚ ਜ਼ਬਾਨ ਨਹੀਂ ਬੋਲਦੇ ਜਾਂ ਹੱਦ ਤੱਕ ਸਮਝਦੇ ਹਾਂ ਆਪਣੇ ਸਕੂਲਾਂ 'ਚ ਆਪਣੇ ਕਾਰੋਬਾਰੀ ਜਗ੍ਹਾ ਦੇ ਉੱਤੇ ਅਸੀਂ ਇਹ ਜ਼ਬਾਨ ਨਹੀਂ ਬੋਲਦੇ ਅਤੇ ਇਹਦੀ ਕੀ ਵਜ੍ਹਾ ਹੈ ਸਾਡੇ ਲੋਕਾਂ 'ਚ ਅਸੀਂ ਕਿਹੜੀ ਸਾਸੇ ਕਮਤਰੀ ਹੈ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਬੋਲਣਾ ਪਸੰਦ ਨਹੀਂ ਕਰਦੇ ਬੜੀ ਅੱਛੀ ਤੁਹਾਡੀ ਓਬਜ਼ਰਵੇਸ਼ਨ ਹੈ ਇਹਦੇ ਬਾਰੇ 'ਚ ਮੈਂ ਜਦੋਂ ਰਿਸਰਚ ਕਰ ਰਹੀ ਸੀ ਅਤੇ ਮੈਂ ਜਦੋਂ ਪੰਜਾਬ ਮੇਰਾ ਦੂਜਾ ਤੀਜਾ ਚੈਪਟਰ ਸੀ ਉਹ ਪੰਜਾਬ ਦੇ ਹਾਲਾਤ ਦੇ ਉੱਤੇ ਸੀ ਇਨਵਾਇਰਮੈਂਟ ਦੇ ਉੱਤੇ ਸੀ ਅਤੇ ਉਹਦੇ 'ਚ ਜ਼ਬਾਨ ਦਾ ਇੱਕ ਐਲੀਮੈਂਟ ਸੀ ਅਤੇ ਮੈਂ ਵੇਖਿਆ ਕਿ ਪੰਜਾਬੀ ਮੁਆਸ਼ਰੇ 'ਚ ਪੰਜਾਬੀ ਜ਼ਬਾਨ ਦੋ ਤਬਕੇ ਬੋਲਦੇ ਨੇ ਇੱਕ ਇਲੀਟ ਅਤੇ ਇੱਕ ਗਰੀਬ ਅਤੇ ਅਪਰ ਅਤੇ ਲੋਅਰ ਠੀਕ ਹੈ ਅਤੇ ਜੋ ਵਿਚਕਾਰਲਾ ਤਬਕਾ ਹੈ ਉਹ ਤਾਂ ਆਈਡੈਂਟੀਟੀ ਕ੍ਰਾਈਸਿਸ ਹੈ ਜੀ ਨਾ ਉਹ ਤੇ ਚਾਹੁੰਦਾ ਹਾਂ ਉਹ ਤੇ ਚਾਹੁੰਦਾ ਹੈ ਕਿ ਮੈਂ ਜੋ ਹੈ ਨਾ ਮੈਂ ਅੰਗਰੇਜ਼ੀ ਬੋਲਾਂ ਕਿ ਮੈਂ ਐਕਸੈਪਟੈਂਸ ਹੋ ਜਾਏ ਮੇਰੀ ਉੱਤੇ ਵਾਲੀ ਕਲਾਸ 'ਚ ਉਹਦੀ ਸਟਰਗਲ ਇਹ ਹੈ ਅਤੇ ਜਿਹੜਾ ਉੱਤੇ ਵਾਲਾ ਤਬਕਾ ਹੈ ਉਹ ਉਹਨਾਂ ਦੇ ਬੱਚਿਆਂ 'ਚ ਤੁਸੀਂ ਅੰਦਾਜ਼ਾ ਲਾਓ ਉਹ ਕੈਂਬਰਿਜ ਤੋਂ ਹਾਰਵਰਡ ਤੋਂ ਪੜ੍ਹ ਕੇ ਆਉਣਗੇ ਅਤੇ ਆਪਣੇ ਗ੍ਰੈਮਰ ਸਕੂਲਾਂ 'ਚ ਪੜ੍ਹੇ ਗ੍ਰੈਮਰ ਸਕੂਲ ਇੱਥੇ ਵੀ ਬੀਕਨ ਹਾਊਸ ਅਤੇ LGS 'ਚ ਪੜ੍ਹਨਗੇ ਅਤੇ ਜਦੋਂ ਉਹ ਕਰ ਜਾਣਗੇ ਤਾਂ ਜਾਂ ਤਾਂ ਉਹਨਾਂ ਦੀ ਜ਼ੁਬਾਨ ਅੰਗਰੇਜ਼ੀ ਹੋਏਗੀ ਜਾਂ ਅਗਰ ਉਹਨਾਂ ਦੀ ਮਾਂ ਬੋਲਦੀ ਹੈ ਪੰਜਾਬੀ ਤਾਂ ਫਿਰ ਪੰਜਾਬੀ ਹੋਏਗੀ ਠੀਕ ਹੈ ਉਹ ਉਰਦੂ ਵੀ ਨਹੀਂ ਬੋਲਦੇ ਤਾਂ ਉਰਦੂ ਵੀ ਟੁੱਟੀ ਭੱਜੀ ਅਬ ਹੁਣ ਹੁਣ ਮੈਂ ਤੁਹਾਨੂੰ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਕਰਨੀ ਹਾਂ ਮੈਂ ਨਾ ਆਪਣੇ ਬੱਚਿਆਂ ਨੂੰ ਕਿਹਾ ਮੈਂ ਸਟੂਡੈਂਟ ਮੈਂ ਕਿਹਾ ਮੈਨੂੰ ਸ਼ਾਇਦ ਹੈਲਪ ਮਿਲ ਜਾਏ ਮੈਂ ਕਿਹਾ ਤੁਸੀਂ ਮੈਨੂੰ ਦੱਸੋ ਤੁਹਾਨੂੰ ਉਰਦੂ ਆਉਂਦੀ ਹੈ ਨਹੀਂ ਆਉਂਦੀ ਪੰਜਾਬੀ ਆਉਂਦੀ ਹੈ ਨਹੀਂ ਆਉਂਦੀ ਮੈਂ ਕਿਹਾ ਅੰਗਰੇਜ਼ੀ ਤੁਸੀਂ ਲਿਖ ਨਹੀਂ ਸਕਦੇ ਮੈਨੂੰ ਇਹ ਦੱਸੋ ਤੁਹਾਨੂੰ ਜ਼ੁਬਾਨ ਕਿਹੜੀ ਆਉਂਦੀ ਹੈ ਅਤੇ ਇਹ ਵੇਖੋ ਨਾ ਇਹ ਬੜਾ ਮਸਤਾ ਹੈ ਜਿਹੜੇ ਘਰਾਣਿਆਂ ਵਿੱਚ ਮਾਵਾਂ ਨੇ ਬੋਲੀ ਹੈ ਪੰਜਾਬੀ ਉੱਥੇ ਪੰਜਾਬੀ ਜ਼ਿੰਦਾ ਹੈ ਜਿੱਥੇ ਮਾਵਾਂ ਨੇ ਨਹੀਂ ਬੋਲੀ ਉੱਥੇ ਜ਼ਿੰਦਾ ਨਹੀਂ ਦੂਸਰੇ ਅਲਫਾਜ਼ ਤੁਸੀਂ ਕਹਿ ਰਹੇ ਕਿ ਹੁਣ ਦੀ ਮਾਂ ਪੰਜਾਬੀ ਬੋਲਣਾ ਛੱਡ ਗਈ ਹੈ ਉਹਨਾਂ ਦੀਆਂ ਵਜੂਹਾਤ ਨੇ ਨਾ ਅੰਗਰੇਜ਼ੀ ਮੀਡੀਅਮ ਸਕੂਲ ਜੇ ਉਹਦੇ 'ਚ ਸਟਾਫ ਕਹਿੰਦਾ ਮਾਂ ਨੂੰ ਕਿ ਆਪਣੇ ਬੱਚੇ ਨਾਲ ਸਿਰਫ ਤੁਸੀਂ ਅੰਗਰੇਜ਼ੀ 'ਚ ਗੱਲ ਕਰਨੀ ਪੰਜਾਬੀ 'ਚ ਗੱਲ ਨਹੀਂ ਪੰਜਾਬੀ ਬਦਤਮੀਜ਼ੀ ਦੀ ਜ਼ੁਬਾਨ ਸਮਝ ਹੀ ਜਾਂਦੀ ਹੈ ਅਤੇ ਅਗਰ ਜ਼ਨਾਨੀ ਬੋਲ ਲਿਆ ਹੈ ਫਿਰ ਤਾਂ ਉੱਥੇ ਰੋਲਾ ਹੀ ਪੈ ਜਾਣਾ ਕਿ ਹਾਏ ਇੰਨੀ ਇਲਮੈਨਰਡ ਸੀ ਅਸੀਂ ਇਹ ਕੀਤਾ ਇੰਨੀ ਰਿਚ ਜ਼ੁਬਾਨ ਨੂੰ ਅਸੀਂ ਇਹ ਕੀਤਾ ਤੁਸੀਂ ਵੇਖੋ ਹੀਰ ਦਾ ਕਰੈਕਟਰ ਵਟ ਆ ਪਾਵਰਫੁਲ ਲੇਡੀ ਬਹਿ ਕੇ ਉਹਨੇ ਮੁੱਲਾ ਨੂੰ ਕਿਹਾ ਕਿ ਤੂੰ ਮੇਰਾ ਨਿਕਾਹ ਕਰਾ ਰਿਹਾ ਜਿੱਥੇ ਮੈਂ ਨਹੀਂ ਕਰਨਾ ਚਾਹੁੰਦੀ ਉਹਨੇ ਆਪਣਾ ਮੁਕੱਦਮਾ ਲੜਿਆ ਉੱਥੇ
ਤੇ ਹੀਰ ਪੋਰਟਰੇਲ ਹੈ ਇੱਕ ਪੰਜਾਬੀ ਔਰਤ ਦੀ ਸਟਰੈਂਥ ਦਾ, ਸਟਰੋਂਗ ਔਰਤ ਵਾਸਤੇ, ਤੇ ਉਹ ਅਸੀਂ ਅੰਡਰਮਾਈਨ ਕਰਕੇ ਉਹਨੂੰ ਅਸੀਂ ਪਰੇ ਰੱਖ ਕੇ ਇਹ ਕਹਿ ਦਿੰਦੇ ਹਾਂ ਕਿ ਜੀ ਇਹ ਤਾਂ ਜ਼ੁਬਾਨ ਹੀ ਖਰਾਬ ਹੈ, ਸਿਰਫ ਪੰਜਾਬੀ ਦੀ ਗੱਲ ਕਰੋ ਤੇ ਗਾਲਾਂ ਤਾਂ ਫਿਰ ਉਰਦੂ ਜ਼ਬਾਨ ਵਿੱਚ ਵੀ ਨਹੀਂ, ਗਾਲਾਂ ਤਾਂ ਫਿਰ ਆਪਣੀ ਮਾਂ ਬੋਲੀ 'ਚ ਮਜ਼ਾ ਆਉਂਦਾ। ਚਲੋ ਜੀ, ਬਹਰਹਾਲ ਇੱਥੇ ਇੱਕ ਮੇਰਾ ਅਗਲਾ ਸਵਾਲ ਤੁਹਾਡੇ ਕੋਲ ਇਹ ਵੇ ਕਿ ਜਦੋਂ ਤੁਸੀਂ ਆਪਣੀ ਮਤਲਬ ਕਿਤਾਬ ਲਿਖੀ ਨਹੀਂ ਸ਼ੁਰੂ ਕੀਤੀ ਜਾਂ ਰਿਸਰਚ ਕਰਨਾ ਸ਼ੁਰੂ ਕੀਤੀ ਤਾਂ ਤੁਹਾਨੂੰ ਕਿਹੜੇ ਕਿਹੜੇ ਮਸਲਿਆਂ ਦਾ ਸਾਹਮਣਾ ਕਰਨਾ ਪਿਆ? ਮਸਲੇ ਤਾਂ ਬਥੇਰੇ, ਇੱਕ ਇੱਕ ਵਜ੍ਹਾ ਇਹ ਹੈ ਕਿ ਜਦੋਂ ਵੀ ਤੁਸੀਂ ਨਏ ਨਏ ਲਿਖਦੇ ਹੋ ਨਾ, ਮਤਲਬ ਸਾਡੇ ਹਾਂ ਮੰਨੋ ਤੁਸੀਂ ਇਸ ਗੱਲ ਨੂੰ ਨਾ ਲਿਖਣ ਦੀ ਦਾ ਰਿਵਾਜ਼ ਹੈ ਨਾ ਪੜ੍ਹਨ ਦਾ ਰਿਵਾਜ਼ ਹੈ, ਅਤੇ ਜਦੋਂ ਤੁਸੀਂ ਲਿਖਣਾ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਆਪਣੀ ਡਰਾਫਟ ਕਿੰਨੀ ਵਾਰ ਲੱਗਦਾ ਹੈ ਮੈਂ ਕੀ ਲਿਖਿਆ, ਮੈਨੂੰ ਤਾਂ ਅਕਸਰ ਲੱਗਦਾ ਮੈਂ ਕੀ ਲਿਖਿਆ, ਅਤੇ ਸੈਟਿਸਫੈਕਸ਼ਨ ਨਹੀਂ ਹੁੰਦੀ। ਲੇਕਿਨ ਮੈਨੂੰ ਮੇਰੇ ਟੀਚਰ ਨੇ ਕਿਹਾ ਸੀ, ਮੇਰੇ ਸੁਪਰਵਾਈਜ਼ਰ ਨੇ ਕਿਹਾ ਸੀ ਕਿ ਜਦੋਂ ਤੁਹਾਨੂੰ ਲੱਗੇ ਇਹ ਡਰਾਫਟ ਮੈਂ ਸਹੀ ਨਹੀਂ ਲਿਖਿਆ, ਅਤੇ ਉਸ ਵੇਲੇ ਸਮਝ ਆਈ ਕਿ ਤੇਰੀ ਡਿਵੈਲਪਮੈਂਟ ਦਾ ਫੇਸ ਸ਼ੁਰੂ ਹੋ ਗਿਆ, ਤੁਸੀਂ ਮੁਤਮਈਨ ਨਹੀਂ ਹੋ ਰਹੇ, ਮੁਤਮਈਨ ਨਹੀਂ ਹੋ ਰਹੇ, ਯੂ ਵਾਂਟ ਟੂ ਮੀਟ ਦ ਐਕਸਲੈਂਸ, ਠੀਕ ਹੈ, ਅਤੇ ਉਹ ਤਾਂ ਇਹ ਰਿਹਾ। ਇਹਦੇ ਇਲਾਵਾ ਚੁੱਕਿ ਪੰਜਾਬ ਦੇ ਉੱਤੇ ਪੰਜਾਬੀ ਔਰਤਾਂ ਦੇ ਸਰਵੇ, ਇੰਨਾ ਵੱਡਾ ਸਰਵੇ, 622 ਕੁੜੀਆਂ ਦਾ ਸਰਵੇ ਬਹੁਤ ਵੱਡਾ ਹੁੰਦਾ ਹੈ, ਅਤੇ ਮੈਂ ਪੰਜਾਬ ਯੂਨੀਵਰਸਿਟੀ ਦੇ ਹੋਸਟਲ ਵਿੱਚ ਵੀ 3 ਮਹੀਨੇ ਰਹੀ, ਇਸ ਵਾਸਤੇ ਰਹੀ ਕਿ ਇਹ ਮੈਨੂੰ ਵੇਖਣ ਅਤੇ ਅੰਦਰੋਂ ਬਾਹਰ ਆਉਣ ਇਹਨਾਂ ਦੀਆਂ ਗੱਲਾਂ, ਇੰਟਰੈਕਸ਼ਨ ਹੋਵੇ ਤੁਹਾਡੀ, ਹਾਂ, ਅਤੇ ਉਹਨਾਂ ਦਾ ਕੰਫਰਟ ਕੰਫਰਟ ਜ਼ੋਨ ਪੈਦਾ ਹੋ ਜਾਏ, ਅਤੇ ਉਹ ਗੱਲਾਂ ਕਰਨ, ਉਹ ਮੈਨੂੰ ਸਟੋਰੀਆਂ ਦੱਸਣ, ਅਤੇ ਉਹਨਾਂ ਨੇ ਦੱਸੀ ਇੱਕ ਹੀ ਇਹੋ ਜਿਹਾ ਮੈਂ ਤੁਹਾਡੇ ਨਾਲ ਵਾਕਿਆ ਸ਼ੇਅਰ ਕਰਨੀ ਆ। ਮੈਂ ਪੰਜਾਬ ਯੂਨੀਵਰਸਿਟੀ ਦੇ ਹੋਸਟਲ ਵਿੱਚ ਸਰਵੇ ਫਿਲ ਕਰਾ ਰਹੀ ਸੀ, ਸਰਵੇ ਦੇ ਕੇ ਆਈ ਹਾਂ, ਪਿੱਛੇ ਕੁੜੀ ਨਸੀ ਆਈ ਹੈ, ਮੈਂ ਤੁਹਾਡੇ ਨਾਲ ਗੱਲ ਕਰਨੀ ਹੁੰਦੀ ਜੀ, ਦੱਸੋ ਤੁਸੀਂ ਇਹ ਕੁਐਸਚਨ ਵਿੱਚ ਪੁੱਛਿਆ ਹੈ ਕਿ ਸਾਨੂੰ ਜਾਇਦਾਦ ਦੇ ਹਿੱਸੇ ਦਾ ਜੋ ਕਾਨੂੰਨ ਹੈ ਉਹ ਪਤਾ ਹੈ, ਅਤੇ ਮੈਨੂੰ ਤਾਂ ਨਹੀਂ ਪਤਾ, ਅਤੇ ਮੈਂ ਜਾਣਨਾ ਚਾਹੁੰਦੀ ਹਾਂ, ਅਤੇ ਮੈਂ ਕਿਹਾ ਤੁਸੀਂ ਕਦੀ ਨਹੀਂ ਸੁਣਿਆ ਇਹਦੇ ਵਾਸਤੇ, ਅਤੇ ਕਿਉਂ ਜਾਣਨਾ ਚਾਹੁੰਦੇ? ਉਹਨੇ ਕਿਹਾ ਕਿ ਮੇਰੀ ਮਾਂ ਦਾ ਹਿੱਸਾ ਮੇਰੇ ਮਾਮਿਆਂ ਨੇ ਨਹੀਂ ਦਿੱਤਾ ਜਾਇਦਾਦ ਵਿੱਚ, ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਜਦੋਂ ਪੜ੍ਹ ਲਿਖ ਜਾਵਾਂ ਅਤੇ ਮੈਂ ਉਹਨਾਂ ਤੋਂ ਮੁਕੱਦਮਾ ਕਰ ਦੇਵਾਂ। ਅਤੇ ਹੁਣ ਵੇਖੋ ਕਾਨੂੰਨ ਮੌਜੂਦ ਹੈ ਪਰ ਲੋਕਾਂ ਨੂੰ ਪਤਾ ਨਹੀਂ ਜਾਣਾ ਕਿੱਥੇ, ਇਹ ਜ਼ਨਾਨੀਆਂ ਨੂੰ ਤਾਂ ਭੁੱਕਾ ਹੀ ਨਹੀਂ ਪਤਾ, ਸਿਰਫ ਬਿੱਲ ਜਮ੍ਹਾਂ ਕਰਾਉਣ ਵਾਸਤੇ ਉਹਨਾਂ ਨੂੰ ਕਹਿੰਦੇ ਤੇਰਾ ਲੈਣ ਨਹੀਂ ਲੱਗਦੇ, ਜਮ੍ਹਾਂ ਕਰਾ ਦੇਣਾ, ਬਾਕੀ ਨਹੀਂ ਦੱਸਦੇ, ਮੈਨੂੰ ਤਾਂ ਲੱਗਦਾ ਕੰਮ ਦੀ ਗੱਲ ਦੱਸਦੇ ਕੋਈ ਨਹੀਂ। ਚਲੋ ਜੀ, ਤੁਹਾਡੀ ਕਿਤਾਬ ਨਾਲ ਯਕੀਨਨ ਪੰਜਾਬ ਦੀ ਔਰਤ ਨੂੰ ਫਾਇਦਾ ਪਹੁੰਚੇਗਾ, ਅਤੇ ਇਹਦੇ ਨਾਲ ਨਾਲ ਪੰਜਾਬ ਦੇ ਵਸਨੀਕਾਂ ਨੂੰ, ਪੰਜਾਬ ਦੇ ਰਹਿਣ ਵਾਲਿਆਂ ਨੂੰ, ਜਿੱਥੇ ਜਿੱਥੇ ਵੀ ਦੁਨੀਆ 'ਚ ਤੁਹਾਡੀ ਕਿਤਾਬ ਪੜ੍ਹੀ ਜਾਏਗੀ ਉੱਥੇ ਉੱਥੇ ਲੋਕਾਂ ਨੂੰ ਪੰਜਾਬ ਦੀ ਔਰਤ ਦੇ ਮਸਲਿਆਂ ਦੇ ਬਾਰੇ 'ਚ ਪਤਾ ਲੱਗੇਗਾ ਅਤੇ ਉਹਦੇ ਹੱਲ ਵੀ ਨਜ਼ਰ ਆਉਣਗੇ। ਅਤੇ ਡਾਕਟਰ ਸਾਹਿਬਾ, ਤੁਹਾਡਾ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਸਾਨੂੰ ਵਕਤ ਦਿੱਤਾ, ਅਤੇ ਇਨਸ਼ਾਅੱਲਾ ਅੱਗੇ ਵੀ ਤੁਹਾਡੇ ਨਾਲ ਸਿਲਸਿਲਾ ਜਾਰੀ ਰਹੇਗਾ, ਅਤੇ ਆਪਣੇ ਸੁਣਨ ਵਾਲਿਆਂ ਅਤੇ ਦੇਖਣ ਵਾਲਿਆਂ ਤੋਂ ਵੀ ਮੈਂ ਇਜਾਜ਼ਤ ਤਲਬ ਕਰਾਂਗਾ। ਇਜਾਜ਼ਤ ਦਿਓ, ਰੱਬ ਰਾਖਾ, ਰੱਬ ਰਾਖਾ।